ये वीडियो है छोटे जे बच्चे दी जिसकी उम्र 2 साल तो भी घट है। उस बच्चे नू प्रॉब्लम है, कोई रीढ़ की हड्डी की प्रॉब्लम है जिसनू SMA कहा जाता है, यानी कि स्पाइनल मस्कुलर एट्रैफी। सो ये प्रॉब्लम जी है वास्ते क्योर करने वास्ते डॉक्टर कहते हैं कि एक टीका लगेगा। ये टीका अमरीका दे विच बनता दस्या जाता है, तो जिसकी कीमत है 17.5 करोड़ रुपया इंडियन करंसी दे विच। सो हुण वो टीका इन्ना ज़्यादा जिहड़ा महंगा है तो वह किवें लवाया जाएगा, जेकर वो टीका लग भी जाता है तो की बच्चा ठीक हो जाएगा। तो ओवरऑल बच्चा जिहड़ा है वो कमज़ोर होता जाता है, और एक टाइम आता है कि जिवें जिवें उहदी बॉडी डीजनरेट करती जाती है तो पहला मूवमेंट स्टॉप होती है, फिर धीरे धीरे बच्चा सिर्फ बोल पाता है तो सिर्फ साह लै पाता है, फिर बाद साह लैन में तकलीफ आनी शुरू हो जाती है, तो कुछ केसिस में तो कई केसिस में आगे जाके लाइफ जिहड़ी है बहुत शॉर्टन हो जाती है। मैं इतने दसना चाहता हाँ कि ये जिन्नी भी सारी बीमारियां ने, चाहे वो ऑटो इम्यून डिजीज़ हो, डेवलपमेंटल डिसऑर्डर्स हो, या फिर अजकल वधे एस्थमा एलर्जीज और इस तरह की जी बीमारियां हो, क्यों हो रही ने, ये सारी रिलेटेड हैगियां ने साड़ी बॉडी के विच कैमिकल पॉइजनिंग दे नाल। तो हुण मान लो वैसे तो यह पैसे इकट्ठे करना औखा है, पर मान लो किसी तरह हो भी गए तो फिर उस बाद रिजल्ट की आएगा कि बच्चा बच जाएगा, कि बच्चे की बीमारी ठीक हो जाएगी, इसका कोई गारंटी नहीं है, कोई गारंटी नहीं है। यानी कि इस इंजेक्शन ने उन्होंने बच्चों का लिवर फेल कर दिता, तो मतलब कि ये सेफ तो पक्की नहीं है। अच्छा, और अगे की लिखा है, अनोन साइड इफेक्ट ऑफ ज़ोलेंसमा दैट्स इंक्लूडेड इन अ बॉक्स वार्निंग ऑन द वन टाइम थेरेपीज लेबल। यानी उस दवाई के लेबल के उत्ते ये चीज लिखी होती है कि ये नाल तुहाडी लिवर फेल हो सकती है। हाँ, उस तो अगर की लिखते हैं, बिसाइड्स लिवर टॉक्सिसिटी दीज जीन थेरेपीज हैव आल्सो रेज कंसर्न्स दैट दे माइट कॉज कैंसर। यानी कैंसर भी हो सकता है, तो देख रहे हो, तो सेफ्टी की गल आपां कर रहे हैं ना। हुण आपां गल करिए कि ये 16-17 करोड़ का क्यों है। यही मैं सारे दर्शकों नूं कहना चाहुंदा कि तुसीं ये दवाई कंपनी तो पुछो कि भाई इस दे विच किहड़े हीरे जवाहरात या कोहिनूर जड़िया होया है कि ये 16-17 करोड़ का टीका हैगा, और जबकि ये सेफ भी पक्का नहीं है कि इहदे नाल बच्चा बचेगा कि नहीं बचेगा, और लीवर डैमेज हो सकता है, वो साइड इफेक्ट प्रूवन हैगा, कैंसर भी हो सकता है, होर बीमारियां भी लग सकदियां ने, तो ये इतना महंगा क्यों है। हाँ जी दोस्तों, सत श्री अकाल, वेलकम प्राइड पंजाब टीवी दे इस खास प्रोग्राम दे विच। अज गल करांगे बहुत ही जरूरी विषय दे उत्ते। तुसी जानते हो कि अजकल सोशल मीडिया दे उत्ते एक वीडियो घूम रही है। ਇਹ ਵੀਡੀਓ ਹੈ ਛੋਟੇ ਜਿਹੇ ਬੱਚੇ ਦੀ ਜਿਸਦੀ ਉਮਰ 2 ਸਾਲ ਤੋਂ ਵੀ ਘੱਟ ਹੈ। ਉਸ ਬੱਚੇ ਨੂੰ ਪ੍ਰੋਬਲਮ ਹੈ, ਕੋਈ ਰੀੜ ਦੀ ਹੱਡੀ ਦੀ ਪ੍ਰੋਬਲਮ ਹੈ ਜਿਸਨੂੰ SMA ਕਿਹਾ ਜਾਂਦਾ ਹੈ, ਯਾਨੀ ਕਿ ਸਪਾਈਨਲ ਮਸਕੂਲਰ ਐਟਰੈਫੀ। ਸੋ ਇਹ ਪ੍ਰੋਬਲਮ ਜਿਹੜੀ ਹੈ ਉਹਦੇ ਵਾਸਤੇ ਉਹਨੂੰ ਉਹਦਾ ਕਿਉਰ ਕਰਨ ਵਾਸਤੇ ਡਾਕਟਰ ਕਹਿੰਦੇ ਨੇ ਕਿ ਇੱਕ ਟੀਕਾ ਲੱਗੇਗਾ। ਇਹ ਟੀਕਾ ਅਮਰੀਕਾ ਦੇ ਵਿੱਚ ਬਣਦਾ ਦੱਸਿਆ ਜਾਂਦਾ ਹੈ, ਅਤੇ ਜਿਸਦੀ ਕੀਮਤ ਹੈ 17.5 ਕਰੋੜ ਰੁਪਈਆ ਇੰਡੀਅਨ ਕਰੰਸੀ ਦੇ ਵਿੱਚ। ਸੋ ਹੁਣ ਉਹ ਟੀਕਾ ਇੰਨਾ ਜ਼ਿਆਦਾ ਜਿਹੜਾ ਮਹਿੰਗਾ ਹੈ ਤੇ ਉਹ ਕਿਵੇਂ ਲਵਾਇਆ ਜਾਏਗਾ, ਜੇਕਰ ਉਹ ਟੀਕਾ ਲੱਗ ਵੀ ਜਾਂਦਾ ਹੈ ਤੇ ਕੀ ਬੱਚਾ ਠੀਕ ਹੋ ਜਾਏਗਾ, ਕੀ ਉਹ ਬੱਚੇ ਲਈ ਸੇਫ ਹੈ, ਉਸਦੀ ਜਾਨ ਤਾਂ ਨਹੀਂ ਚਲੀ ਜਾਊਗੀ। ਇਹ ਬਹੁਤ ਸਾਰੇ ਸਵਾਲ ਨੇ, ਤੇ ਸਭ ਤੋਂ ਵੱਡਾ ਤਾਂ ਸਵਾਲ ਇਹੀ ਹੈ ਕਿ ਏਡਾ ਵੱਡਾ ਇੰਨਾ ਮਹਿੰਗਾ ਟੀਕਾ ਬਣਾਇਆ ਕਿਹਨੇ ਹੈ ਤੇ ਕਿਹਦੇ ਵਾਸਤੇ ਬਣਾਇਆ। ਫਿਰ ਇਹਨੂੰ ਦੁਨੀਆ ਦੇ ਅਲੀਟ ਲੋਕ ਹੀ ਲੈ ਸਕਦੇ ਨੇ, ਅਮੀਰ ਲੋਕ ਲੈ ਸਕਦੇ ਨੇ, ਜੇਕਰ ਉਹ ਸੇਫ ਹੈ। ਮੈਂ ਫਿਰ ਗੱਲ ਕਰ ਰਿਹਾ। ਸੋ ਇਹ ਸਾਰੀਆਂ ਗੱਲਾਂ ਬਾਤਾਂ ਦਾ ਜਵਾਬ ਲੈਣ ਦੇ ਲਈ ਅੱਜ ਸਾਡੇ ਨਾਲ ਬਹੁਤ ਹੀ ਖਾਸ ਸ਼ਖਸੀਅਤ ਡਾਕਟਰ ਕਮਲਪ੍ਰੀਤ ਸਿੰਘ ਕੈਨੇਡਾ ਦੀ ਧਰਤੀ ਤੋਂ, ਜਿਨ੍ਹਾਂ ਨੂੰ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ, ਹਰ ਮਸਲੇ ਦੇ ਉੱਤੇ ਬੇਬਾਕੀ ਦੇ ਨਾਲ ਗੱਲ ਕਰਦੇ ਨੇ, ਚਾਹੇ ਗੱਲ ਉਸ ਬਿਮਾਰੀ ਦੀ ਹੋਵੇ ਜੋ 2 ਸਾਲ ਦੁਨੀਆਂ ਨੂੰ ਭੰਬਲ ਭੂਸੇ ਦੇ ਵਿੱਚ ਪਾਈ ਰੱਖਿਆ, ਉਸ ਤੋਂ ਬਾਅਦ ਉਹਦੇ ਟੀਕੇ ਆ ਗਏ, ਜਾਂ ਫਿਰ ਹੋਰ ਬਹੁਤ ਸਾਰੇ ਮਸਲੇ ਨੇ, ਦਵਾਈ ਕੰਪਨੀਆਂ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਉਂਦੀਆਂ, ਇਹਦੇ ਉੱਤੇ ਵੀ ਉਹ ਅਕਸਰ ਬੋਲਦੇ ਰਹਿੰਦੇ ਨੇ। ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹਦੇ ਉੱਤੇ ਉਹ ਬੇਵਾਕੀ ਦੇ ਨਾਲ ਗੱਲ ਕਰਦੇ ਰਹਿੰਦੇ ਨੇ। ਸੋ ਅੱਜ ਆਪਾਂ ਇਸ ਦੇ ਉੱਤੇ ਗੱਲ ਕਰਾਂਗੇ ਕਿ ਆਖਰ ਉਹ 17 ਕਰੋੜ ਰੁਪਈਏ ਦਾ ਟੀਕਾ ਹੈ ਕੀ ਹੈ, ਲਵਾਉਣਾ ਚਾਹੀਦਾ ਪਰਿਵਾਰ ਨੂੰ ਜਾਂ ਨਹੀਂ, ਹੋਰ ਵੀ ਬੜੇ ਸਾਰੇ ਸਵਾਲ ਹੈਗੇ ਆ। ਪਰ ਸਭ ਤੋਂ ਪਹਿਲਾਂ ਉਹਨਾਂ ਨੂੰ ਵੈਲਕਮ ਕਰ ਲਈਏ ਇਸ ਪ੍ਰੋਗਰਾਮ ਦੇ ਵਿੱਚ ਪ੍ਰਾਈਡ ਪੰਜਾਬ ਟੀਵੀ ਦੇ ਉੱਤੇ, ਤੇ ਫਿਰ ਗੱਲ ਕਰਾਂਗੇ। ਕਮਲਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਵੈਲਕਮ ਕਰਦੇ ਹਾਂ ਤੁਹਾਨੂੰ ਜੀ। ਸਤਿ ਸ਼੍ਰੀ ਅਕਾਲ ਦਿਲਜੀਤ ਜੀ, ਥੈਂਕ ਯੂ ਸੋ ਮੱਚ ਫਾਰ ਹੈਵਿੰਗ ਮੀ, ਨਾਈਸ ਟੂ ਸੀ ਯੂ। ਥੈਂਕ ਯੂ ਜੀ, ਥੈਂਕ ਯੂ ਜੀ। ਬਹੁਤ ਸਾਰੀਆਂ ਤੁਹਾਡੀਆਂ ਜਿਹੜੀਆਂ ਵੀਡੀਓਜ਼ ਅਸੀਂ ਦੇਖਦੇ ਰਹਿੰਦੇ ਹਾਂ, ਸੋ ਸੋਚਿਆ ਕਿ ਅੱਜ ਇੱਕ ਵਾਰ ਦੁਬਾਰਾ ਜਿਹੜਾ ਗੱਲਬਾਤ ਆਪਾਂ ਕਰੀਏ, ਕਿਉਂਕਿ ਇਹ ਬਹੁਤ ਜ਼ਰੂਰੀ ਵਿਸ਼ਾ ਹੈ। ਆਮ ਤੌਰ ਦੇ ਉੱਤੇ ਤੇ
ਲੋਕਾਂ ਨੂੰ ਡਰਾ ਦਿੱਤਾ ਜਾਂਦਾ ਹੈ ਕਿ ਨਹੀਂ ਜੀ ਬੱਚਾ ਤੁਹਾਡਾ ਬਚਣਾ ਨਹੀਂ, 17 ਕਰੋੜ ਦਾ ਟੀਕਾ ਲੈ ਲਓ ਜਾਂ ਆਹ ਸਾਰਾ ਕੁਛ ਹੈਗਾ। ਸੋ ਸਭ ਤੋਂ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਇਹ ਚੀਜ਼ ਹੈ ਕਿ ਇਹ ਕਿਹੜੀ ਬਿਮਾਰੀ ਹੈ, SMA ਜਿਹਨੂੰ ਕਿਹਾ ਜਾਂਦਾ, ਸਪਾਈਨਲ ਮਸਕੂਲਰ ਐਟ੍ਰੋਫੀ, ਯਾਨੀ ਕਿ ਮੈਨੂੰ ਲੱਗਦਾ ਰੀੜ ਦੀ ਹੱਡੀ ਦੀ ਕੋਈ ਪ੍ਰੋਬਲਮ ਹੈਗੀ ਆ। ਸੋ ਇਹਦੇ ਬਾਰੇ ਜ਼ਰੂਰ ਦੱਸੋ ਸਾਨੂੰ ਪਹਿਲਾਂ। ਹਾਂ, ਜਿਵੇਂ ਤੁਸੀਂ ਦੱਸਿਆ ਕਿ SMA ਸਪਾਈਨਲ ਮਸਕੂਲਰ ਐਟ੍ਰੋਫੀ ਹੈ, ਤੇ ਇਸੀ ਬਿਮਾਰੀ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਸਮਝੀਏ ਕਿ ਮਸਕੂਲਰ ਡਿਸਟ੍ਰੋਫੀ ਵੀ ਕਿਹਾ ਜਾਂਦਾ ਸੀਗਾ, ਔਰ ਇਸ ਤੋਂ ਹੀ ਮਿਲਦੀ ਜੁਲਦੀ ਜਿਹੜੀ ਬਿਮਾਰੀਆਂ ਨੇ, ਦੈਟ ਇਜ਼ ਅਕਿਊਟ ਫਲੈਸਿਡ ਪੈਰਾਲਿਸਿਸ, AFP। ਇਸੇ ਤਰ੍ਹਾਂ ਪਹਿਲਾਂ ਉਹਨੂੰ ਨੋਨ ਪੋਲੀਓ ਐਕਿਊਟ ਫਲੈਸਿਡ ਪੈਰਾਲਿਸਿਸ ਕਿਹਾ ਜਾਂਦਾ ਸੀਗਾ। ਉਹ ਸਾਰੀ ਬਿਮਾਰੀਆਂ ਦਾ ਲਗਭਗ ਜਿਹੜਾ ਸਿਮਿਲੈਰਿਟੀ ਹੈ, ਦੈਟ ਇਜ਼ ਪੈਰਾਲਿਸਿਸ, ਕਿ ਬਾਡੀ ਦੇ ਮੋਟਰ ਨਿਊਰੋਨਸ ਜਿਹੜੇ ਨੇ ਪ੍ਰੋਪਰਲੀ ਕੋਆਰਡੀਨੇਟ ਨਹੀਂ ਕਰ ਪਾਉਂਦੇ, ਐਂਡ ਐਜ਼ ਅ ਰਿਜ਼ਲਟ ਕੁਝ ਸਿੰਪਟਮਸ ਆਉਂਦੇ ਨੇ ਜਿਹਦੇ ਵਿੱਚ ਸਾਹ ਲੈਣ ਵਿੱਚ ਤਕਲੀਫ ਹੋ ਸਕਦੀ ਹੈ, ਸਵੈਲੋ ਕਰਨ ਵਿੱਚ ਤਕਲੀਫ ਹੋ ਸਕਦੀ ਹੈ, ਮੂਵਮੈਂਟ ਵਿੱਚ ਤਕਲੀਫ ਹੋ ਸਕਦੀ ਹੈ, ਕਈ ਬੱਚੇ ਖੜ ਨਹੀਂ ਪਾਉਂਦੇ, ਕਈ ਬੱਚੇ ਚੱਲ ਨਹੀਂ ਪਾਉਂਦੇ, ਕਈ ਬੱਚੇ ਕਰੋਲਿੰਗ ਨਹੀਂ ਕਰ ਪਾਉਂਦੇ, ਕਈ ਬੱਚੇ ਬਹਿ ਵੀ ਨਹੀਂ ਪਾਉਂਦੇ। ਇਸ ਤੋਂ ਇਲਾਵਾ ਕੁਝ ਹੋਰ ਸਿਮਟਮਸ ਆ ਸਕਦੇ ਨੇ, ਤੇ ਜਿਵੇਂ ਹੱਥਾਂ ਪੈਰਾਂ ਦੀ ਜਿਹੜੀ ਸ਼ਕਤੀ ਹੈ ਉਹ ਦਿਨ ਬਰ ਦਿਨ ਘੱਟਦੀ ਜਾਂਦੀ ਹੈ, ਡੀ ਜਨਰੇਸ਼ਨ ਹੁੰਦੀ ਜਾਂਦੀ ਹੈ, ਤੇ ਇਸ ਤੋਂ ਇਲਾਵਾ ਜੁਆਇੰਟਸ ਐਂਡ ਬੋਨਸ ਉਹ ਬੜੇ ਵੀਕ ਹੋ ਸਕਦੇ ਨੇ। ਤੋ ਓਵਰਆਲ ਬੱਚਾ ਜਿਹੜਾ ਹੈ ਉਹ ਕਮਜ਼ੋਰ ਹੁੰਦਾ ਜਾਂਦਾ ਹੈ, ਔਰ ਇੱਕ ਟਾਈਮ ਆਉਂਦਾ ਹੈ ਕਿ ਜਿਵੇਂ ਜਿਵੇਂ ਉਹਦੀ ਬਾਡੀ ਡੀ ਜਨਰੇਟ ਕਰਦੀ ਜਾਂਦੀ ਹੈ ਤਾਂ ਪਹਿਲਾਂ ਮੂਵਮੈਂਟ ਸਟੋਪ ਹੁੰਦੀ ਹੈ, ਫਿਰ ਧੀਰੇ ਧੀਰੇ ਬੱਚਾ ਸਿਰਫ ਬੋਲ ਪਾਉਂਦਾ ਹੈ ਤੇ ਸਿਰਫ ਸਾਹ ਲੈ ਪਾਉਂਦਾ ਹੈ, ਫਿਰ ਬਾਅਦ ਵਿੱਚ ਸਾਹ ਲੈਣ ਵਿੱਚ ਤਕਲੀਫ ਆਉਣੀ ਸ਼ੁਰੂ ਹੋ ਜਾਂਦੀ ਹੈ, ਤੇ ਕੁਝ ਕੇਸਿਸ ਵਿੱਚ ਤੇ ਕਈ ਕੇਸਿਸ ਵਿੱਚ ਅੱਗੇ ਜਾ ਕੇ ਲਾਈਫ ਜਿਹੜੀ ਹੈ ਬਹੁਤ ਸ਼ਾਰਟਨ ਹੋ ਜਾਂਦੀ ਹੈ। ਸੋ ਦਿਸ ਇਜ਼ ਸਮਥਿੰਗ ਦੈਟ ਇਜ਼ ਰਿਲੇਟਡ ਟੂ ਸਪਾਈਨਲ ਮਸਕੂਲਰ ਐਟ੍ਰੋਫੀ। ਤੇ ਇੱਥੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਸ ਨੂੰ ਜੈਨੇਟਿਕ ਡਿਸੀਜ਼ ਕਿਹਾ ਜਾਂਦਾ ਹੈਗਾ ਕਿ ਮਾਂ ਪਿਓ ਕਰਕੇ, ਬਟ ਕਈ ਵਾਰੀ ਆਪਾਂ ਦੇਖੀਏ ਜਿਹੜੀ ਮਾਂ ਪਿਓ ਦੇ ਉਹਨਾਂ ਦੀ ਬਾਡੀ ਠੀਕ ਹੈ, ਉਹਨਾਂ ਦੀ ਬਾਡੀ ਠੀਕ ਫੰਕਸ਼ਨਿੰਗ ਕਰ ਰਹੀ ਹੈ, ਤੇ ਬੱਚੇ ਦੇ ਵਿੱਚ ਵੀ ਠੀਕ ਫੰਕਸ਼ਨਿੰਗ ਹੋਣੀ ਚਾਹੀਦੀ ਸੀ। ਤੋ ਜੈਨੇਟਿਕਲੀ ਇਸ ਤਰ੍ਹਾਂ ਦਾ ਕੀ ਹੋ ਗਿਆ ਕਿ ਬੱਚੇ ਦੇ ਵਿੱਚ ਉਹ ਨਿਊਰੋਨ ਮਿਸਿੰਗ ਹੋ ਗਿਆ ਜਿਹੜਾ ਮਾਂ ਪਿਓ ਵਿੱਚ ਸੀਗਾ? ਇਹ ਬੜੀ ਸਮਝਣ ਵਾਲੀ ਗੱਲ ਹੈ। ਸੋ ਜਿਹੜਾ ਨਿਊਰੋਨ ਦਾ ਇੱਥੇ ਨਾਮ ਲਿਆ ਜਾਂਦਾ ਦਵਾਈਆਂ ਕੰਪਨੀਆਂ ਵੱਲੋਂ ਜਾਂ ਸਾਇੰਸ ਵੱਲੋਂ, ਜਿਹੜੀ ਜਿਸ ਦੀ ਮਿਸਿੰਗ ਹੋਣ ਕਰਕੇ ਕਿਹਾ ਜਾਂਦਾ ਹੈ ਕਿ ਇਹ ਬੱਚੇ ਨੂੰ ਪ੍ਰੋਬਲਮ ਆ ਰਹੀ ਹੈ, ਉਹ SMN ਯਾਨੀ ਸਰਵਾਈਵਲ, ਜਿਹੜਾ ਆਪਣਾ ਸਰਵਾਈਵਲ ਮੋਟਰ ਨਿਊਰੋਨ ਹੈਗਾ, ਤੋ ਉਹ ਜਿਹੜਾ ਸਰਵਾਈਵਲ ਮੋਟਰ ਨਿਊਰੋਨ ਹੈਗਾ, ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹਦੇ ਨਾਲ ਮੋਟਰ ਕੋਆਰਡੀਨੇਸ਼ਨ ਜਿਹੜਾ ਹੈਗਾ, ਸਾਡੇ ਨਰਵਸ ਸਿਸਟਮ, ਸਾਡੇ ਮਸਕੂਲਰ ਸਿਸਟਮ, ਸਾਡੇ ਸਕੈਲੇਟਲ ਸਿਸਟਮ ਤੇ ਸਾਡਾ ਇਮਿਊਨ ਸਿਸਟਮ, ਇਹ ਸਾਰਾ ਇੰਟਰਕਨੈਕਟਡ ਹੈਗਾ। ਤੇ ਹੁਣ ਜਿਵੇਂ ਆਪਾਂ ਗੱਲਬਾਤ ਕਰ ਰਹੇ ਹਾਂ, ਸਾਡੀ ਬੋਡੀਜ਼ ਨੇ ਇਹਦੇ ਵਿੱਚ ਸਿਸਟਮਸ ਜਿਹੜੇ ਨੇ ਸਾਰੇ ਕੋਆਰਡੀਨੇਸ਼ਨ ਨਾਲ ਚੱਲ ਰਹੇ ਨੇ, ਪਰ SMA ਦੇ ਬੱਚੇ ਦੇ ਵਿੱਚ ਇਹ ਕੋਆਰਡੀਨੇਸ਼ਨ ਖਰਾਬ ਹੋ ਜਾਂਦਾ ਹੈ, ਬਿਕੋਜ਼ ਉਹ ਜਿਹੜਾ SMN ਹੈਗਾ ਉਹ ਮਿਸਿੰਗ ਕਿਹਾ ਜਾਂਦਾ ਹੈਗਾ। ਹੁਣ ਆਪਾਂ ਸਮਝੀਏ ਕਿ ਅਗਰ ਇਹ ਜੈਨੇਟਿਕ ਐਗਜੈਕਟਲੀ ਨਹੀਂ ਹੈ, ਕਿਉਂਕਿ ਬਹੁਤ ਸਾਰੀ ਦੁਨੀਆਂ ਵਿੱਚ ਬਿਮਾਰੀਆਂ ਨੇ ਜਿਨ੍ਹਾਂ ਨੂੰ ਅਕੋਰਡਿੰਗ ਟੂ ਮੈਡੀਕਲ ਇੰਡਸਟਰੀ ਜੈਨੇਟਿਕ ਕਹਿ ਦਿੱਤਾ ਗਿਆ ਹੈ, ਪਰ ਉਹ ਜੈਨੇਟਿਕ ਹੁੰਦੀਆਂ ਨਹੀਂ ਨੇ। ਤੇ ਉਹ ਹੁੰਦੀਆਂ ਕਿਉਂ ਨੇ? ਜਿਵੇਂ ਹੁਣ ਆਪਾਂ ਗੱਲ ਕਰੀਏ, ਐਗਜ਼ਾਮਪਲ ਦਿੰਦਾ ਟਾਈਪ 1 ਡਾਇਬੀਟੀਜ਼ ਦਾ, ਤੋ ਟਾਈਪ 1 ਡਾਇਬੀਟੀਜ਼ ਕਿਹਾ ਜਾਂਦਾ ਹੈ ਕਿ ਇਹ ਜੈਨੇਟਿਕ ਹੈ, ਇਹਦਾ ਰੀਜ਼ਨ ਅਨਨੋਨ ਹੈ। ਤੋ ਹੁਣ ਆਪਾਂ ਸਮਝੀਏ, ਮਾਂ ਪਿਓ ਨੂੰ ਡਾਇਬੀਟੀਜ਼ ਨਹੀਂ ਹੈ, ਲੇਕਿਨ ਬੱਚੇ ਨੂੰ ਡਾਇਬੀਟੀਜ਼ ਹੋ ਗਈ, ਉਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਤੋ ਦਿਲਜੀਤ ਭਾਜੀ, ਜਿਵੇਂ ਆਪਾਂ ਆਪਣੇ ਪਹਿਲਾਂ ਵੀ ਵੀਡੀਓਜ਼ ਵਿੱਚ ਕਈ ਵਾਰੀ ਗੱਲ ਕਰ ਚੁੱਕੇ ਹਾਂ ਕਿ ਅੱਜ ਕੱਲ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਕਿੰਨੀ ਹੀ ਤਰ੍ਹਾਂ ਦੀਆਂ ਬਿਮਾਰੀਆਂ ਆਉਣ ਲੱਗ ਪਈਆਂ ਨੇ। ਤੁਸੀਂ ਦੁਨੀਆਂ ਵਿੱਚ ਦੇਖੋ ਕਿੰਨੇ ਬੱਚਿਆਂ ਨੂੰ ਡਾਇਬੀਟੀਜ਼ ਹੋ ਰਹੀ ਹੈ, ਛੋਟੇ ਛੋਟੇ ਬੱਚਿਆਂ ਨੂੰ ਖੂਨ ਚੜਾਉਣਾ ਪੈਂਦਾ ਜਿਹਨੂੰ ਥੈਲੇਸੀਮੀਆ ਕਿਹਾ ਜਾਂਦਾ ਹੈ, ਛੋਟੇ ਛੋਟੇ ਬੱਚਿਆਂ ਦੇ ਬਲੱਡ ਦੇ ਵਿੱਚ ਕੈਂਸਰ ਹੋ ਰਿਹਾ ਜਿਹਨੂੰ ਲੂਕੇਮੀਆ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਹੁਣ ਜਿਵੇਂ ਇਹ ਸਪਾਈਨਲ ਮਸਕੂਲਰ ਐਟ੍ਰੋਫੀ ਹੋ ਗਈ ਜਾਂ ਮਸਕੂਲਰ ਡਿਸਟ੍ਰੋਫੀ ਹੋ ਗਈ, ਇਹ ਸਾਰੀ ਪ੍ਰੋਬਲਮਸ ਆਉਣ ਲੱਗ ਪਈਆਂ ਨੇ, ਔਰ ਔਟਿਜ਼ਮ ਔਰ ਲਰਨਿੰਗ ਡਿਸਆਰਡਰਸ, ਡਿਵੈਲਪਮੈਂਟਲ ਡਿਸਆਰਡਰਸ, ਇਹ ਵੱਧਦੇ ਹੀ ਜਾ ਰਹੇ ਨੇ, ਨੋਨ ਸਟੋਪ, ਔਰ ਨਾ ਕਿਸੇ ਨੂੰ ਸਮਝ ਆ ਰਿਹਾ ਕਿ ਇਹ ਹੋ ਕਿਉਂ ਰਿਹਾ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਇਹ ਜਿੰਨੀ ਵੀ ਸਾਰੀ ਬਿਮਾਰੀਆਂ ਨੇ, ਚਾਹੇ ਉਹ ਆਟੋ ਇਮਿਊਨ ਡਿਜ਼ੀਜ਼ ਹੋਣ, ਡਿਵੈਲਪਮੈਂਟਲ ਡਿਸਆਰਡਰਸ ਹੋਣ, ਜਾਂ ਫਿਰ ਅੱਜ ਕੱਲ੍ਹ ਵੱਧਦੇ ਐਸਥਮਾ, ਐਲਰਜੀਜ਼ ਔਰ ਇਸ ਤਰ੍ਹਾਂ ਦੀ ਜਿਹੜੀ ਬਿਮਾਰੀਆਂ ਹੋਣ, ਇਹ ਕਿਉਂ ਹੋ ਰਹੀਆਂ ਨੇ? ਇਹ ਸਾਰੀ ਰਿਲੇਟਡ ਹੈਗੀਆਂ ਨੇ ਸਾਡੀ ਬਾਡੀ ਦੇ ਵਿੱਚ ਕੈਮੀਕਲ ਪੋਇਜ਼ਨਿੰਗ ਦੇ ਨਾਲ। ਅੱਛਾ, ਜਿੰਨੇ ਸਾਡੀ ਬਾਡੀ ਵਿੱਚ ਟੌਕਸਿਸਿਟੀ ਵਧਦੀ ਜਾਏਗੀ, ਹੈਵੀ ਮੈਟਲਸ ਦੇ ਓਵਰਡੋਜ਼ ਵਧਦੇ ਜਾਣਗੇ, ਜਾਂ ਫਿਰ ਇਸ ਤਰ੍ਹਾਂ ਦੇ ਮੈਟਰ, ਫੋਰਨ ਮੈਟਰ ਵਧਦੇ ਜਾਣਗੇ ਜਿਹੜੇ ਸਾਡੀ ਬਾਡੀ ਦੇ ਵਿੱਚ ਆਟੋ ਇਮਿਊਨ ਰਿਐਕਸ਼ਨ ਟ੍ਰਿਗਰ ਕਰ ਸਕਦੇ ਨੇ, ਤਾਂ ਇਹ ਸਾਰੀ ਬਿਮਾਰੀਆਂ ਡਿਵੈਲਪ ਹੁੰਦੀਆਂ ਨੇ। ਮੈਂ ਐਗਜ਼ਾਮਪਲ ਦੇ ਕੇ ਤੁਹਾਨੂੰ ਸਮਝਾਉਂਦਾ ਹਾਂ, ਬਹੁਤ ਸਾਰੀ ਸਾਇੰਟਿਫਿਕ ਸਟੱਡੀਜ਼ ਹੁਣ ਆ ਚੁੱਕੀਆਂ ਨੇ ਸਾਡੇ ਸਾਹਮਣੇ, ਜਿਹਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਜਿਹੜੇ ਸਾਡੇ ਬੱਚਿਆਂ ਨੂੰ ਉਹ ਲਾਏ ਜਾਂਦੇ ਨੇ, ਛੋਟੇ ਛੋਟੇ ਬੱਚਿਆਂ ਨੂੰ, ਮੈਂ ਇਸ਼ਾਰੇ ਨਾਲ ਹੀ ਸਮਝਾ ਰਿਹਾ, ਮੈਂ ਬੋਲ ਨਹੀਂ ਰਿਹਾ, ਕਿਉਂਕਿ ਆਪਾਂ ਬੋਲਾਂਗੇ ਤੇ ਜਿਵੇਂ ਪਹਿਲਾਂ ਵੀ ਤੁਹਾਡੀ ਵੀਡੀਓ ਉੜੀਆਂ ਸੀਗੀਆਂ ਤੇ ਮੇਰੀ ਵੀ ਕਾਫੀ ਵੀਡੀਓ ਉੜ ਚੁੱਕੀਆਂ ਨੇ, ਤੇ ਉਹ ਉੜ ਸਕਦੀ ਹੈ। ਤੋਂ ਇਸ਼ਾਰੇ ਸਾਡੇ ਨਾ, ਕਮਲਪ੍ਰੀਤ ਸਿੰਘ ਜੀ, ਸਾਡੇ ਨਾ ਦਰਸ਼ਕ ਇਸ ਗੱਲੋਂ ਸਿਆਣੇ ਆ, ਤੇ ਵੈਸੇ ਜਿਵੇਂ ਤੁਸੀਂ ਜੋ ਗੱਲ ਕਹਿ ਦਿੱਤੀ ਹੈ ਉਹਦੇ ਉੱਤੇ ਗੌਰ ਕਰਨਗੇ ਸਾਰੇ। ਸੋ ਕੁਛ ਚੀਜ਼ਾਂ ਨੇ ਜਿਹਨਾਂ ਨੂੰ ਅਸੀਂ ਅਵੋਇਡ ਕਰਾਂਗੇ ਬੋਲਣ ਤੋਂ, ਦਰਸ਼ਕੋ ਤੁਸੀਂ ਆਪੇ ਹੀ ਸਮਝਣੀਆਂ। ਸੋ ਬੜੇ ਕਾਰਨ ਨੇ ਵੀ ਕਿਤੇ ਗੱਲਾਂ ਖੁੱਲ ਕੇ ਕਰਾਂਗੇ। ਜੀ ਜੀ ਡਾਕਟਰ ਸਾਹਿਬ,
ਸੋ ਛੋਟੇ ਛੋਟੇ ਬੱਚਿਆਂ ਨੂੰ ਅੱਜ ਕੱਲ ਉਹ ਲਾਏ ਜਾ ਰਹੇ ਨੇ ਔਰ ਉਹਨਾਂ ਦੇ ਵਿੱਚ ਹੁੰਦਾ ਹੈ ਅਲੂਮੀਨੀਅਮ, ਮਰਕੁਰੀ, ਗਲਾਈਫੋਸੇਟ, ਫਾਰਮਾਲਡੀਹਾਈਡ, ਅਬੋਰਟਿਡ ਫੀਟਲ ਸੈਲਸ। ਇਸ ਤੋਂ ਇਲਾਵਾ ਉਹਨਾਂ ਦੇ ਵਿੱਚ ਅੱਜ ਕੱਲ ਮੈਸੇਂਜਰ ਆ ਰਹੇ ਨੇ, ਪਾਇਆ ਜਾਣ ਲੱਗ ਪਿਆ, ਜੋ ਲੇਟੈਸਟ ਟੀਕਾ ਹੁਣੇ ਆਇਆ ਸੀਗਾ ਉਹਦੇ ਵਿੱਚ ਪਾਇਆ ਗਿਆ ਸੀਗਾ। ਇਸ ਤੋਂ ਇਲਾਵਾ ਉਹਦੇ ਵਿੱਚ ਹੋਰ ਬੜੇ ਸਾਰੇ ਕੰਪਾਊਂਡਸ ਹੁੰਦੇ ਨੇ, ਐਨੀਮਲ ਪ੍ਰੋਟੀਨਸ ਹੁੰਦੇ ਨੇ, ਕਿਸੇ ਦੇ ਵਿੱਚ ਸੂਅਰ ਦਾ ਮਾਸ ਹੁੰਦਾ ਹੈ, ਕਿਸੇ ਦੇ ਵਿੱਚ ਗਾਂ ਦਾ ਖੂਨ ਹੁੰਦਾ ਹੈ। ਇਸ ਤਰ੍ਹਾਂ ਦੀ ਚੀਜ਼ਾਂ ਤੁਹਾਡੇ ਬੱਚਿਆਂ ਦੇ ਵਿੱਚ ਇੰਜੈਕਟ ਕੀਤੀ ਜਾ ਰਹੀ ਹੈ ਔਰ ਜਦ ਇਸ ਤਰ੍ਹਾਂ ਦੀ ਚੀਜ਼ਾਂ ਸਾਡੀ ਬੱਡੀ ਬੱਚਿਆਂ ਦੀ ਬੋਡੀ ਵਿੱਚ ਇੰਜੈਕਟ ਕੀਤੀ ਜਾਂਦੀ ਹੈ ਤਾਂ ਕਈ ਬੱਚਿਆਂ ਦਾ ਜਿਹੜਾ ਇਮਿਊਨ ਸਿਸਟਮ ਹੈ ਉਹ ਮਾਲ ਫੰਕਸ਼ਨ ਕਰ ਜਾਂਦਾ ਹੈ, ਉਹ ਉਸਨੂੰ ਫੋਰਨ ਬੋਡੀ ਸਮਝ ਕੇ ਉਸ ਤੇ ਅਟੈਕ ਕਰਦਾ ਹੈਗਾ ਔਰ ਕਈ ਵਾਰੀ ਉਸ ਐਨੀਮਲ ਪ੍ਰੋਟੀਨ ਦਾ ਜਾਂ ਉਸ ਅਬੋਰਟਿਡ ਫੀਟਲ ਸੈਲਸ ਦਾ ਜਿਹੜਾ ਰਿਜ਼ੈਂਬਲੈਂਸ ਹੈ ਉਹ ਸਾਡੀ ਬੋਡੀ ਦੇ ਹੈਲਦੀ ਸੈਲਸ ਨਾਲ ਕਰਦਾ ਹੈ ਐਂਡ ਐਜ਼ ਅ ਰਿਜ਼ਲਟ ਸਾਡੀ ਬੋਡੀ ਉਹਨਾਂ ਹੈਲਦੀ ਸੈਲਸ ਨੂੰ ਵੀ ਮਾਰਨਾ ਸ਼ੁਰੂ ਕਰ ਦਿੰਦੀ ਹੈ ਐਂਡ ਦੀਸ ਆਬਜ਼ਰਵੇਸ਼ਨਸ ਹੈਵ ਬੀਨ ਡਨ ਇਨ ਮੈਨੀ ਸਾਇੰਟਿਫਿਕ ਸਟੱਡੀਜ਼। ਦੁਨੀਆ ਦੀ ਬਹੁਤ ਸਾਰੀ ਸਾਇੰਟਿਫਿਕ ਸਟੱਡੀਜ਼ ਹੁਣ ਸਾਡੇ ਸਾਹਮਣੇ ਆ ਚੁੱਕੀਆਂ ਨੇ ਜਿਹਦੇ ਵਿੱਚ ਇਹ ਦੇਖਿਆ ਗਿਆ ਹੈ, ਬਹੁਤ ਸਾਰੀ ਸਾਇੰਟਿਫਿਕ ਸਟੱਡੀਜ਼ ਸਾਡੇ ਸਾਹਮਣੇ ਆ ਚੁੱਕੀਆਂ ਨੇ ਕਿ ਜਿਵੇਂ ਜਿਵੇਂ ਸਾਡੇ ਬੱਚਿਆਂ ਨੂੰ ਇਹ ਜ਼ਿਆਦਾ ਲਗਾਇਆ ਜਾ ਰਿਹਾ ਹੈ ਉਵੇਂ ਉਵੇਂ ਬਿਮਾਰੀਆਂ, ਆਟੋ ਇਮਿਊਨ ਬਿਮਾਰੀਆਂ ਵਧੀਆਂ ਜਾ ਰਹੀਆਂ ਨੇ। ਉਹ ਸਾਰਾ ਸਾਇੰਸ ਰਿਸਰਚ ਮੈਂ ਕੰਪਾਈਲ ਕਰਕੇ ਇਸ ਪੁਸਤਕ ਵਿੱਚ, ਜਿਹਦਾ ਨਾਮ ਮੈਂ ਨਹੀਂ ਲਵਾਂਗਾ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਤੁਸੀਂ ਪੜ੍ਹ ਸਕਦੇ ਹੋ, ਇਹਦੇ ਵਿੱਚ ਉਹ ਸਾਰਾ ਰਿਸਰਚ ਮੈਂ ਸ਼ਾਮਿਲ ਕੀਤਾ ਹੈ ਕਿ ਅੱਜ ਕੱਲ੍ਹ ਬੱਚਿਆਂ ਨੂੰ ਇਸ ਤਰ੍ਹਾਂ ਦੀ ਬਿਮਾਰੀਆਂ ਲੱਗ ਹੀ ਕਿਉਂ ਰਹੀਆਂ ਨੇ। ਤੋ ਇਸ ਤਰ੍ਹਾਂ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਇਹ ਸਾਰੀ ਗੰਭੀਰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਤਾਂ ਉਹਨਾਂ ਨੂੰ ਇਸ ਚੀਜ਼ ਤੋਂ ਬਚਾਉਣਾ ਸ਼ੁਰੂ ਕਰੋ। ਤੋ ਇਹ ਇੱਕ ਆਟੋ ਇਮਿਊਨ ਕਾਇੰਡ ਆਫ ਡਿਜ਼ੀਜ਼ ਹੈ ਜਿਹਦੇ ਵਿੱਚ ਪੈਰਾਲਿਸਿਸ ਦੇ ਸਿੰਪਟਮਸ ਆਉਂਦੇ ਨੇ ਤੇ ਜਿਹੜੀ ਬੱਚਿਆਂ ਦੀ ਮਸਲਸ, ਬੋਨਸ, ਜੁਆਇੰਟਸ ਐਂਡ ਉਹਦਾ ਕੋਆਰਡੀਨੇਸ਼ਨ ਜਿਹੜਾ ਹੈਗਾ ਉਹ ਖਰਾਬ ਹੋ ਜਾਂਦਾ ਹੈ ਤੇ ਇਸੀ ਦਾ ਨਾਮ ਸਪਾਈਨਲ ਮਸਕੂਲਰ ਐਟ੍ਰੋਫੀ ਬਣ ਗਿਆ ਹੈ। ਤੋ ਨਵੀਂ ਬਿਮਾਰੀ ਦਾ ਨਾਮ ਤੇ ਨਵੀਂ ਬਿਮਾਰੀ ਦੀ ਦਵਾਈ। ਜੀ। ਸੋ ਦਰਸ਼ਕੋ, ਬਹੁਤ ਜ਼ਰੂਰੀ ਇਨਫੋਰਮੇਟਿਵ ਇਹ ਜਿਹੜੀ ਵੀਡੀਓ ਹੈ ਤੇ ਤੁਹਾਡੇ ਵਾਸਤੇ ਇਹ ਬਣਾਈ ਹੈ ਤੇ ਬਣਾ ਰਹੇ ਹਾਂ, ਮਤਲਬ ਕਿ ਇਹਦੇ ਵਿੱਚ ਉਹ ਗੱਲਾਂ ਨੇ ਜਿਹਦੇ ਨਾਲ ਮਨੁੱਖਤਾ ਦੀ ਭਲਾਈ ਹੋ ਸਕਦੀ ਹੈ। ਸਾਡੇ ਛੋਟੇ ਛੋਟੇ ਬੱਚੇ ਜਿਹੜੇ ਜਨਮ ਲੈ ਰਹੇ ਨੇ, ਸੋ ਉਹਨਾਂ ਨੂੰ ਕਿਵੇਂ ਸ਼ਿਕਾਰ ਬਣਾਇਆ ਜਾ ਰਿਹਾ, ਇਹਦੇ ਬਾਰੇ ਸਾਰੀ ਗੱਲਬਾਤ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਅਸੀਂ ਕਰ ਰਹੇ ਹਾਂ। ਸੋ ਬਹੁਤ ਧਿਆਨ ਦੇ ਨਾਲ ਸੁਣਨਾ ਕਿਉਂਕਿ ਬੱਚੇ ਹਰ ਘਰ ਦੇ ਵਿੱਚ ਨੇ, ਜੇ ਅੱਜ ਨਹੀਂ ਨੇ ਤੇ ਕੱਲ੍ਹ ਨੂੰ ਹੋਣਗੇ। ਸੋ ਤੁਸੀਂ ਇਸ ਵੀਡੀਓ ਨੂੰ ਸੋਚਣਾ ਹੈ, ਸਮਝਣਾ ਹੈ ਤੇ ਹੋਰਾਂ ਦੇ ਨਾਲ ਸ਼ੇਅਰ ਕਰਨਾ ਹੈ ਜਿਹੜੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰ ਰਹੇ ਹਾਂ। ਅੱਛਾ ਡਾਕਟਰ ਸਾਹਿਬ, ਇਹਦੇ ਵਿੱਚ ਇੱਕ ਜਿਹੜੀ ਹੈ ਥੈਰੇਪੀ ਦੱਸੀ ਜਾ ਰਹੀ ਹੈ ਕਿ ਜ਼ੋਲੇਂਸਮਾ ਨਾਂ ਦੀ ਜਿਹੜੀ ਇੱਕ ਥੈਰੇਪੀ ਹੈ ਉਹਦੇ ਨਾਲ ਇਹ ਠੀਕ ਹੋ ਜਾਊਗਾ। ਵਾਕਿਆ ਠੀਕ ਹੋ ਸਕਦੀ ਹੈ ਬਿਮਾਰੀ? ਤੇ ਜੇ ਹੋ ਸਕਦੀ ਹੈ, ਦੂਸਰੀ ਗੱਲ ਹੈ, ਕਿੰਨੀ ਕੁ ਸੇਫ ਹੈ ਜੇ ਇਹ ਥੈਰੇਪੀ ਲਈ ਜਾਵੇ ਤਾਂ? ਹਾਂਜੀ, ਸੋ ਇਹਦੇ ਵਿੱਚ ਦੋ ਕੁਐਸਚਨਸ ਤੁਹਾਡੇ ਆਏ ਕਿ ਇੱਕ ਤਾਂ ਇਹ ਸੇਫ ਹੈ ਔਰ ਇਫੈਕਟਿਵ ਹੈ, ਇਹਦੇ ਬਾਰੇ ਦੱਸਿਆ ਜਾਵੇ ਕਿ ਬਈ ਸੇਫਟੀ ਹੈ, ਮਤਲਬ ਕਿ ਇਹਨੂੰ ਲੈਣ ਤੋਂ ਬਾਅਦ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ, ਪਹਿਲਾਂ ਦਾ ਇਹ ਸਵਾਲ। ਦੂਜਾ ਸਵਾਲ ਹੈ ਕਿ ਇਹ ਕਾਰਗਰ ਵੀ ਹੋਏਗੀ ਕਿ ਨਹੀਂ ਹੋਏਗੀ। ਤੋ ਮੈਂ ਇੱਥੇ ਸੇਫਟੀ ਦੀ ਅਗਰ ਗੱਲ ਕਰਾਂ ਤਾਂ ਬਹੁਤ ਸਾਰੇ ਕੇਸਿਸ ਇਸ ਤਰ੍ਹਾਂ ਦੇ ਦੇਖੇ ਗਏ ਜਿਹਨਾਂ ਨੂੰ ਇਹ 16-17 ਕਰੋੜ ਦਾ ਇੰਜੈਕਸ਼ਨ, ਪਹਿਲੀ ਗੱਲ ਤਾਂ ਇਹ 16-17 ਕਰੋੜ ਇਕੱਠੇ ਕਰਨੇ ਹੀ ਬੜੇ ਔਖੇ ਹੁੰਦੇ ਨੇ, ਇੱਕ ਆਮ ਬੰਦਾ ਤਾਂ ਇਸ ਨੂੰ ਇਕੱਠੇ ਕਰ ਹੀ ਨਹੀਂ ਸਕਦਾ ਔਰ ਉਹਦੇ ਵਾਸਤੇ ਫਿਰ ਬਹੁਤ ਜ਼ਿਆਦਾ ਕਰਾਊਡ ਫੰਡਿੰਗ ਕਰਕੇ ਮੰਗ ਕੇ ਪੈਸੇ ਇਕੱਠੇ ਕੀਤੇ ਜਾਂਦੇ ਨੇ, ਐਨ ਜੀ ਓਜ਼ ਦੀ ਇਨਵੋਲਵਮੈਂਟ ਹੁੰਦੀ ਹੈ, ਤਾਂ ਉਹ ਲੋਕਾਂ ਦੀ ਜੇਬ ਵਿੱਚੋਂ ਇਹ ਪੈਸਾ ਇੱਕ ਤਰ੍ਹਾਂ ਨਾਲ ਕੱਢ ਕੇ ਦਵਾਈ ਕੰਪਨੀਆਂ ਦੀ ਜੇਬ ਵਿੱਚ ਪਾ ਦਿੱਤਾ ਜਾਂਦਾ ਹੈ। ਹੁਣ ਮੰਨ ਲਓ ਵੈਸੇ ਤਾਂ ਇਹ ਪੈਸੇ ਇਕੱਠੇ ਕਰਨਾ ਔਖਾ ਹੈ, ਪਰ ਮੰਨ ਲਓ ਕਿਸੇ ਤਰ੍ਹਾਂ ਹੋ ਵੀ ਗਏ ਤਾਂ ਫਿਰ ਉਸ ਤੋਂ ਬਾਅਦ ਰਿਜ਼ਲਟ ਕੀ ਆਏਗਾ? ਕੀ ਬੱਚਾ ਬਚ ਜਾਏਗਾ? ਕੀ ਬੱਚੇ ਦੀ ਬਿਮਾਰੀ ਠੀਕ ਹੋ ਜਾਏਗੀ? ਇਸ ਦਾ ਕੋਈ ਗਰੰਟੀ ਨਹੀਂ ਹੈ, ਕੋਈ ਗਰੰਟੀ ਨਹੀਂ ਹੈ। ਉਹਦੇ ਵਾਸਤੇ ਮੈਂ ਤੁਹਾਨੂੰ ਸਿਰਫ ਇੱਕ ਪਿਛਲੇ 2 ਸਾਲਾਂ ਦੇ ਵਿੱਚ ਦੋ ਐਗਜ਼ਾਮਪਲ ਤੁਹਾਨੂੰ ਦਿੰਦਾ ਹੈਗਾ। ਇਹਦੀ ਖਬਰ ਛਪੀ ਸੀਗੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ। Novartis has recorded 2 deaths after treatment with its spinal muscular atrophy gene therapy Zolangisma, once again bringing gene therapy's safety into attention. Yani ki jehdi apni dawai hai Zolangisma jo Novartis di hai aur inu kiya ja reha hai ki eh bachayegi bacche nu, ede karke 2 bachchiyan di maut ho chuki hai, ik Russia de vich, ik Kazakhstan vich, aur ode naal kad hoyi, 2 children in Russia and Kazakhstan died about 5 to 6 weeks after receiving this medicine. Matlab ki 5-6 haftiyan de andar hi jade injection lagya to us te baad bacche di maut ho gayi. Aur kyon hui? Both patients died of acute liver failure. Yani ki is injection ne unna bachchiyan da liver fail kar ditta. Oh ho. To matlab ki ye safe ta pakki nahi hai. Acha, aur agge ki likhya hai? Unknown side effect of Zolangisma that's included in a boxed warning on the one-time therapy's label. Yani us dawai de label de utte ye cheez likhi hundi hai ki ede naal tode liver fail ho sakdi hai. Fir us ton baad
FDA ਦੀ ਆਪਾਂ ਗੱਲ ਕਰੀਏ ਡਿਊਰਿੰਗ ਦਾ ਕਾਨਫਰੰਸ ਦਾ FDA ਨੋਟਡ ਦੈਟ ਅਬਾਊਟ 1/3 ਆਫ ਦਾ 500 ਪੇਸ਼ੈਂਟਸ ਹੂ ਹੈਡ ਰਿਸੀਵਡ ਜ਼ੋਲੇਨਸਮਾ ਐਟ ਦੈਟ ਟਾਈਮ ਹੈਡ ਐਕਸਪੀਰੀਐਂਸਡ ਅ ਲਿਵਰ ਰਿਲੇਟਡ ਸਾਈਡ ਇਫੈਕਟ ਯਾਨੀ ਕਿ ਅਗਰ 500 ਬੱਚੇ ਲੈਣਗੇ ਤੇ 500 ਵਿੱਚੋਂ 30% ਲਿਖਿਆ ਨਾ ਹਾਂ 1/3 33% ਜਿਹੜੇ ਨੇ ਉਹਨਾਂ ਨੂੰ ਲਿਵਰ ਦਾ ਸਾਈਡ ਇਫੈਕਟ ਆਏਗਾ ਤੋ ਮਤਲਬ ਕਿ ਅਗਰ ਜਿਸ ਬਿਮਾਰੀ ਵਾਸਤੇ ਲਿਆ ਜਾ ਰਿਹਾ ਸੀਗਾ ਉਸ ਤੋਂ ਬਚਾਏ ਜਾਂ ਨਾ ਬਚਾਏ ਲੇਕਿਨ ਲਿਵਰ ਦਾ ਸਾਈਡ ਇਫੈਕਟ ਆਉਣ ਦੀ ਬਹੁਤ ਜ਼ਿਆਦਾ ਚਾਂਸ ਹਾਂ ਉਸ ਤੋਂ ਅੱਗੇ ਕੀ ਲਿਖਦੇ ਆ ਬਿਸਾਈਡਸ ਲਿਵਰ ਟੌਕਸਿਸਿਟੀ ਦੀਸ ਜੀਨ ਥੈਰੇਪੀਜ਼ ਹੈਵ ਆਲਸੋ ਰੇਜ਼ ਕਨਸਰਨਸ ਦੈਟ ਦੇ ਮਾਈਟ ਕੌਜ਼ ਕੈਂਸਰ ਯਾਨੀ ਕੈਂਸਰ ਵੀ ਹੋ ਸਕਦਾ ਹੈ ਇਹਦੇ ਨਾਲ ਤੁਸੀਂ ਦੇਖ ਰਹੇ ਹੋ ਤੋ ਸੇਫਟੀ ਦੀ ਗੱਲ ਆਪਾਂ ਕਰ ਰਹੇ ਹਾਂ ਹਨਾ ਫਿਰ ਅੱਗੇ ਲਿਖਿਆ ਮੀਨਵਾਈਲ ਜ਼ੋਲੇਨਸਮਾ ਹੈਜ਼ ਆਲਸੋ ਰਿਕਾਰਡਡ ਸਮ ਬਲੱਡ ਸਿਸਟਮ ਪ੍ਰੋਬਲਮਸ ਇੰਕਲੂਡਿੰਗ ਇਰੈਗੂਲਰ ਪਲੇਟਲੈਟ ਕਾਊਂਟਸ ਐਨ ਐਨੀਮਲ ਸਟੱਡੀ ਆਫ ਐਨ ਐਕਸਪੈਰੀਮੈਂਟਲ ਸਪਾਈਨਲ ਇੰਜੈਕਸ਼ਨ ਫਾਰਮੂਲਾ ਆਫ ਜ਼ੋਲੇਨਸਮਾ ਪ੍ਰੀਵੀਅਸਲੀ ਆਲਸੋ ਫਲੈਗਡ ਅ ਨਿਊਰੋ ਇਨਫਲੇਮੇਸ਼ਨ ਪ੍ਰੋਬਲਮ ਯਾਨੀ ਤੁਹਾਡੀ ਬਾਡੀ ਦੇ ਨਿਊਰੋ ਸਿਸਟਮ ਜਿਹੜਾ ਹੈਗਾ ਨਰਵਸ ਸਿਸਟਮ ਹੈ ਉਹਦੇ ਵਿੱਚ ਇਨਫਲੇਮੇਸ਼ਨ ਪ੍ਰੋਬਲਮ ਆ ਸਕਦੀ ਹੈ ਤੋ ਅਸੀਂ ਤਾਂ ਆਪਣੇ ਨਰਵਸ ਸਿਸਟਮ ਨੂੰ ਹੀ ਠੀਕ ਕਰਨ ਵਾਸਤੇ ਦਵਾਈ ਲੈ ਰਹੇ ਹਾਂ ਅਸੀਂ ਤਾਂ ਜਿਸ ਸਿਸਟਮ ਠੀਕ ਕਰਨ ਵਾਸਤੇ ਦਵਾਈ ਲੈ ਰਹੇ ਹਾਂ ਉਹੀ ਸਿਸਟਮ ਇਸ ਦਵਾਈ ਦੇ ਨਾਲ ਹੋਰ ਖਰਾਬ ਹੋ ਸਕਦਾ ਹੁਣ ਮੈਂ ਤੁਹਾਨੂੰ ਇਹ ਤਾਂ ਆਪਾਂ ਥਿਉਰੀ ਦੀ ਗੱਲ ਕੀਤੀ ਹੁਣ ਮੈਂ ਤੁਹਾਨੂੰ ਦੱਸਦਾ ਪ੍ਰੈਕਟੀਕਲ ਸਾਡੇ ਦੇਸ਼ ਦੇ ਵਿੱਚ ਵੇਦਿਕਾ ਇੱਕ ਵੇਦਿਕਾ ਨਾਮ ਦੀ ਕੁੜੀ ਸੀਗੀ ਉਹਦੇ ਵਾਸਤੇ ਇਹ ਕੇਸ ਬਹੁਤ ਪਾਪੂਲਰ ਹੋਇਆ ਸੀਗਾ ਬਹੁਤ ਪੈਸੇ ਇਕੱਠੇ ਕੀਤੇ ਗਏ ਕਰਾਊਡ ਫੰਡਿੰਗ ਕਰਕੇ ਔਰ ਉਸ ਤੋਂ ਬਾਅਦ ਦੇਖੋ ਖਬਰ ਕੀ ਆਈ ਟਾਈਮਸ ਆਫ ਇੰਡੀਆ ਵਿੱਚ ਵਰਲਡਸ ਕੋਸਟਲੀਐਸਟ ਇੰਜੈਕਸ਼ਨ ਨਾਟ ਇਨਫ ਐਸ 13-month ਓਲਡ ਵੇਦਿਕਾ ਲੂਜ਼ਸ ਬੈਟਲ ਟੂ SMA ਯਾਨੀ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਦਵਾਈ ਤੇ ਇੰਜੈਕਸ਼ਨ ਜਿਹੜਾ ਹੈਗਾ ਇਹ 17-17.5 crore ਦਾ ਇਹ ਵੀ ਕਾਫੀ ਨਹੀਂ ਸੀਗਾ ਉਸ 13 ਮਹੀਨੇ ਦੀ ਵੇਦਿਕਾ ਨੂੰ ਬਚਾਉਣ ਵਾਸਤੇ ਯਾਨੀ ਕਿ ਇੰਜੈਕਸ਼ਨ ਲੈਣ ਤੋਂ ਬਾਵਜੂਦ ਬੱਚੇ ਦੀ ਮੌਤ ਹੋ ਜਾਂਦੀ ਹੈ ਹੁਣ ਆਪਾਂ ਇੱਥੇ ਸਮਝੀਏ ਅਖਬਾਰ ਦੇ ਵਿੱਚ ਖਬਰ ਆਈ ਦੇਖੋ ਜੇ ਬੱਚੇ ਦੀ ਮੌਤ ਆ ਗਈ ਅਖਬਾਰ ਵਿੱਚ ਖਬਰ ਕੀ ਆਈ ਕਿ ਇੰਜੈਕਸ਼ਨ ਲੈਣ ਤੋਂ ਬਾਵਜੂਦ ਬੱਚੇ ਦੀ ਮੌਤ ਹੋ ਗਈ ਤੇ ਕੀ ਲੱਗਦਾ ਹੈ ਕਿ ਇੰਜੈਕਸ਼ਨ ਨਾ ਲਿਆ ਹੁੰਦਾ ਤੇ ਕੀ ਪਤਾ ਬੱਚਾ ਬਚ ਸਕਦਾ ਸੀਗਾ ਬਿਲਕੁਲ ਕਈ ਡਾਕਟਰ ਇਸ ਤਰ੍ਹਾਂ ਕਹਿ ਚੁੱਕੇ ਨੇ ਕਿ ਇਸ ਤਰ੍ਹਾਂ ਨਹੀਂ ਲਿਖਣਾ ਚਾਹੀਦਾ ਕਿ ਇੰਜੈਕਸ਼ਨ ਲੈਣ ਤੋਂ ਬਾਵਜੂਦ ਮੌਤ ਹੋ ਗਈ ਬਲਕਿ ਇਸ ਤਰ੍ਹਾਂ ਲਿਖਣਾ ਚਾਹੀਦਾ ਹੈ ਇੰਜੈਕਸ਼ਨ ਲੈਣ ਕਰਕੇ ਮੌਤ ਹੋ ਗਈ ਤੁਸੀਂ ਸਮਝ ਰਹੇ ਹੈਗੇ ਆ ਜਿੱਦਾਂ ਹੁਣ ਆਪਾਂ ਗੱਲ ਕਰੀਏ ਜਿਹੜੀ ਪਿਛਲੇ 2-3 ਸਾਲ ਤੋਂ ਬਿਮਾਰੀ ਚੱਲ ਰਹੀ ਹੈ ਜਿਹਦੇ ਵਾਸਤੇ ਇਹ ਕਿੰਨਾ ਲਗਾਇਆ ਜਾ ਰਿਹਾ ਸੀ ਲੋਕਾਂ ਨੂੰ ਔਰ ਕਿੰਨਾ ਕਿਹਾ ਜਾ ਰਿਹਾ ਸੀਗਾ ਕਿ ਇਹ ਲਗਵਾਓ ਤੁਸੀਂ ਲਗਵਾਓ ਔਰ ਇਹਦੇ ਨਾਲ ਤੁਸੀਂ ਬਚੋਗੇ ਲੇਕਿਨ ਜਿਨ੍ਹਾਂ ਨੇ 3-3 ਡੋਜ਼ਾਂ ਵੀ ਲਗਵਾ ਲਈਆਂ ਹੁਣ ਤੱਕ ਉਹਨਾਂ ਨੂੰ ਵੀ ਇਹ ਬਿਮਾਰੀ ਹੋ ਰਹੀ ਹੈ ਯਾਨੀ ਖਾਂਸੀ ਜ਼ੁਕਾਮ ਬੁਖਾਰ ਵਾਸਤੇ ਤੁਸੀਂ ਬਚਣ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹ ਤਾਂ ਹਲੇ ਵੀ ਹੋ ਰਹੀ ਹੈਗੀ ਹੈ ਤੇ ਉਹਦੇ ਨਾਲ ਤੁਹਾਨੂੰ ਕੋਈ ਫਾਇਦਾ ਤਾਂ ਹੋਇਆ ਨਹੀਂ ਲੇਕਿਨ ਤੁਸੀਂ ਦੇਖੋ ਉਸ ਇਸ ਕਰਕੇ ਕਿੰਨੇ ਹੀ ਲੋਕਾਂ ਨੂੰ ਸਾਈਡ ਇਫੈਕਟਸ ਆਉਣ ਲੱਗ ਪਏ ਕਿੰਨੇ ਹੀ ਲੋਕਾਂ ਨੂੰ ਪੈਰਾਲਿਸਿਸ ਹੋ ਗਏ ਕਈਆਂ ਨੂੰ ਹਾਰਟ ਅਟੈਕਸ ਆ ਗਏ ਔਰ ਅੱਜ ਦੁਨੀਆ ਵਿੱਚ ਦੇਖੋ ਇਹ ਚੀਜ਼ ਪਹਿਲਾਂ ਨਹੀਂ ਦੇਖੀ ਗਈ ਸੀ ਕਿ ਕੋਈ ਨੱਚ ਰਿਹਾ ਤੇ ਨੱਚਦੇ ਉਹਦਾ ਹਾਰਟ ਅਟੈਕ ਆ ਗਿਆ ਕੋਈ ਟ੍ਰੇਨ ਪਟਰੀ ਤੇ ਖੜਾ ਤੇ ਖੜੇ ਖੜੇ ਹਾਰਟ ਅਟੈਕ ਆ ਗਿਆ ਕੋਈ ਫੁੱਟਬਾਲਰ ਐਥਲੀਟ ਹਾਕੀ ਪਲੇਅਰ ਕ੍ਰਿਕਟ ਪਲੇਅਰ ਔਰ ਬਾਸਕਟਬਾਲ ਦੇ ਪਾਇਲਟ ਜਿਹੜੇ ਨੇ ਉਹਨਾਂ ਦੀ ਵੀ ਹੋ ਗਈ ਮੌਤ ਜੀ ਹਾਂ ਪਲੇਨ ਉਡਾਉਂਦੇ ਉਡਾਉਂਦੇ ਪਾਇਲਟਸ ਨੂੰ ਹਾਰਟ ਅਟੈਕ ਆਉਣ ਲੱਗ ਪਏ ਸੈਲੀਬ੍ਰਿਟੀਜ਼ ਨੂੰ ਸਟੇਜ ਤੇ ਡਾਂਸ ਕਰਦੇ ਕਰਦੇ ਹਾਰਟ ਅਟੈਕ ਆਉਣ ਲੱਗ ਪਏ ਤੋ ਇਹ ਕਿਉਂ ਹੋ ਰਿਹਾ ਹੈ ਕਿਉਂਕਿ ਜਿਹੜੀ ਦਵਾਈ ਕੰਪਨੀਆਂ ਨੇ ਉਹ ਸਾਨੂੰ ਇਸ ਤਰ੍ਹਾਂ ਦੇ ਕੈਮੀਕਲ ਸਾਡੀ ਬਾਡੀ ਵਿੱਚ ਪਾ ਦਿੰਦੀਆਂ ਨੇ ਜਿਸ ਕਰਕੇ ਇਹ ਸਾਨੂੰ ਪ੍ਰੋਬਲਮਸ ਲੱਗ ਜਾਂਦੀਆਂ ਨੇ ਤੋ ਹੁਣ ਜਿਹੜਾ ਇਹ ਇੰਜੈਕਸ਼ਨ ਲੱਗੇਗਾ ਕੀ ਇਹਦੇ ਨਾਲ ਬੱਚਾ ਬਚੇਗਾ ਕਿ ਨਹੀਂ ਬਚੇਗਾ ਉਸਦੀ ਕੋਈ ਗਰੰਟੀ ਨਹੀਂ ਹੈ ਔਰ ਦੂਜਾ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ ਹੈਗਾ ਰਾਜਸਥਾਨ ਦਾ ਇੰਡੀਆ ਵਿੱਚ ਫੈਮਿਲੀਜ਼ ਐਫਰਟ ਆਫ ਕਰਾਊਡ ਫੰਡਿੰਗ ₹16 crore ਐਂਡਸ ਅਬਰਪਟਲੀ ਵਿਦ ਬੇਬੀ ਨੂਰਸ ਡੈਥ ਯਾਨੀ ਜੈਪੁਰ ਮੇ ਇੱਕ ਕੁੜੀ ਸੀਗੀ ਨੂਰ ਫਾਤਿਮਾ ਉਹਦਾ ਨਾਮ ਸੀਗਾ 7 ਮਹੀਨੇ ਉਸਦੀ ਉਮਰ ਸੀਗੀ ਔਰ ਉਸਨੂੰ ਇਹ SMA type 1 ਹੋਇਆ ਸੀਗਾ ਤੇ ਹੋਇਆ ਕਿ ਇਹਦੇ ਵਿੱਚ ਖਬਰ ਵਿੱਚ ਲਿਖਿਆ ਕਿ ਸ਼ੀ ਪਾਸਡ ਅਵੇ ਟਿਊਜ਼ਡੇ ਮਾਰਨਿੰਗ ਇਟ ਕੇਮ ਐਜ਼ ਅ ਸ਼ੌਕ ਫਾਰ ਪੀਪਲ ਹੂ ਡੋਨੇਟਿਡ ਫਾਰ ਨੂਰਸ ਟ੍ਰੀਟਮੈਂਟ ਐਂਡ ਇੰਜੈਕਸ਼ਨ ਕੋਸਟਿੰਗ ₹16 crore ਕਿਉਂਕਿ ਉਸ ਟਾਈਮ ਐਕਸਚੇਂਜ ਰੇਟ ਜਿਹੜਾ ਸੀਗਾ ਉਹ ਥੋੜਾ ਘੱਟ ਸੀਗਾ ਤੇ 16 crore ਦਾ ਸੀਗਾ ਹੁਣ ਲਗਭਗ 18 crore ਦਾ ਬਣ ਗਿਆ ਹੈ ਤੇ ਜਿਹੜੇ ਲੋਕਾਂ ਨੇ 16 crore ਡੋਨੇਟ ਕੀਤੇ ਉਹਨਾਂ ਦਾ ਪੈਸਾ ਤਾਂ ਦਵਾਈ ਕੰਪਨੀ ਦੇ ਵਿੱਚ ਚਲੇ ਗਿਆ ਔਰ ਦਵਾਈ ਕੰਪਨੀ ਨੇ ਤਾਂ ਕੋਈ ਗਰੰਟੀ ਲਈ ਨਹੀਂ ਕਿ ਵੀ ਅਸੀਂ ਤੁਹਾਨੂੰ ਠੀਕ ਕਰ ਦਾਂਗੇ ਤੇ ਦੈਟ ਮੀਨਸ ਕਿ ਲੋਕਾਂ ਦਾ ਵੀ ਪੈਸਾ ਗਿਆ ਔਰ ਬੱਚੇ ਦੀ ਵੀ ਜਾਨ ਗਈ ਤੋ ਬੱਚੇ ਦਾ ਇਲਾਜ ਤਾਂ ਕੀ ਹੋਣਾ ਸੀ ਬੱਚੇ ਦੀ ਮੌਤ ਹੀ ਹੋ ਗਈ ਇੰਜੈਕਸ਼ਨ ਲੈਣ ਤੋਂ ਬਾਅਦ ਔਰ ਇਸੇ ਤਰ੍ਹਾਂ ਇੱਕ ਹੋਰ ਵੀ ਕੇਸ ਹੈਗਾ ਕੇਰਲਾ ਦਾ 6-month ਓਲਡ ਇਮਰਾਨ ਮੁਹੰਮਦ ਹੂ ਵਾਸ ਬੈਟਲਿੰਗ SMA ਐਂਡ ਫਾਰ ਹੂਸ ਟ੍ਰੀਟਮੈਂਟ ₹16.5 crore ਵਾਸ ਕਲੈਕਟਡ ਥਰੂ ਕਰਾਊਡ ਫੰਡਿੰਗ ਡਾਈਡ ਐਟ ਕੋਜ਼ੀਕੋਡੇ ਮੈਡੀਕਲ ਕਾਲਜ ਔਨ ਟਿਊਜ਼ਡੇ ਨਾਈਟ ਯਾਨੀ ਜਿਹਦੇ ਵਾਸਤੇ 16 crore ਇਕੱਠੇ ਕਰ ਲਏ ਗਏ ਉਹਦੀ ਵੀ ਮੌਤ ਹੋ ਗਈ ਤੋ ਕਹਿਣ ਦਾ ਮਤਲਬ ਇਹ ਹੈ ਕਿ 16 crore ਇਕੱਠੇ ਕਰਨ ਦੇ ਬਾਵਜੂਦ ਵੀ ਕੋਈ ਗਰੰਟੀ ਨਹੀਂ ਹੈ ਕਿ ਬੱਚਾ ਬਚੇਗਾ ਬਲਕਿ ਇਹ ਹੋਇਆ ਵੀ ਜਿੰਨੇ ਤੁਸੀਂ ਕੇਸ ਦੱਸ ਰਹੇ ਹੋ ਤੇ ਇਹਦੇ ਵਿੱਚੋਂ ਬਚਿਆ ਤਾਂ ਫਿਰ ਕੋਈ ਵੀ ਨਹੀਂ
हाँ सो जिहड़े मैं केस दसे ने ओह केस ने जिन्हां नूं इंजैक्शन लगाउण तों बाद ही साइड इफेक्ट आ गया। लेकिन हुण हुंदा की है, देखो हो सकदा है कि सारिआं बच्चिआं नूं इन्ना सीरियस साइड इफेक्ट ना आया होवे। हुण जिवें आपां गल कीती सी 33% बच्चिआं नूं लीवर दा साइड इफेक्ट आया, लेकिन हुण ओह लीवर दा साइड इफेक्ट जिहड़ा उहनां नूं आया जां फिर जिहड़े बच्चिआं ने इंजैक्शन लगाउण तों बाद सर्वाइव कीता, ते कद तक सर्वाइव कीता, की साडे कोल इसदा डेटा हैगा? मतलब कि अज फॉर एग्जाम्पल आप गल करिए, जब आप यह जी 2-3 साल पहला बीमारी चल रही थी तो ये बारे आप गल करते कि आप क्यों नहीं लगाना, क्योंकि तुम भी नहीं लगवाया, मैं भी नहीं लगवाया, क्योंकि असं क्यों नहीं लगवाया वह कारण यह कि सू पता है कि ये जड़ा है ये जो दिता जा रहा है ये सेफ नहीं है, क्योंकि ये पिछले ट्रायल्स ही नहीं है कि मतलब अज किसी ने यह लगवा लिया तो अज तो 5 साल 6 साल 7 साल बाद होएगा, तो असं इस चीज को लेकर डाउटफुल से असं क्या चलो ठीक है जेडे लोग लगा रहे हैं उन्होंने लगा दो 5-7 साल 10 साल आप देखा कि जिन्होंने लगाए उन्होंने जिन्होंने नहीं लगाए उन्होंने की फर्क आया। तो अज असं 2 साल ही देख लिया कि भी की फर्क आ रहा है, जिन्होंने लगाया उन्होंने 20% ਆਰਥਰਾਈਟਿਸ ਹੋਇਆ, 20% ਨੂੰ ਡਾਇਬੀਟੀਜ਼ ਹੋ ਗਈ ਹੈ, 25% ਨੂੰ ਪੀਰੀਅਡਸ ਵਿੱਚ ਪ੍ਰੋਬਲਮ ਆ ਗਈਆਂ ਨੇ, ਮੈਜੋਰਿਟੀ ਨੂੰ ਬਲੱਡ ਪ੍ਰੈਸ਼ਰ, ਹਾਈਪਰਟੈਂਸ਼ਨ ਔਰ ਦਿਲ ਦੀਆਂ ਬਿਮਾਰੀਆਂ ਆ ਗਈਆਂ ਨੇ, ਔਰ ਕੁਛ ਜਿਹੜੇ ਲੱਕੀ ਸੀਗੇ ਉਹ ਠੀਕ ਵੀ ਨੇ। ਤੋ ਇਸ ਤਰ੍ਹਾਂ ਪਤਾ ਲੱਗਿਆ ਕਿ ਇਹ ਜਿਹੜਾ ਜਿਹੜਾ ਇਹ ਹੈਗਾ ਉਹ ਸੇਫ ਤਾਂ ਨਹੀਂ ਹੈਗਾ। ਹੁਣ ਇਸੇ ਤਰ੍ਹਾਂ ਇਸ ਬਿਮਾਰੀ ਦੇ ਕੇਸ ਵਿੱਚ ਵੀ ਜਦ ਇਹ ਲੱਗਦਾ ਹੈਗਾ ਬੱਚਿਆਂ ਨੂੰ, ਤੇ ਇਹ ਜਦ ਲੱਗਦਾ ਹੈ ਤੇ ਕਿੰਨੇ ਟਾਈਮ ਤੱਕ ਬੱਚਾ ਹੈਲਦੀ ਰਹਿੰਦਾ ਹੈ, ਤੇ ਕਿੰਨੇ ਟਾਈਮ ਤੱਕ ਉਹਨੂੰ ਪ੍ਰੋਬਲਮ ਨਹੀਂ ਆਉਂਦੀ, ਜਾਂ ਕਦ ਤੱਕ ਉਹ ਸਰਵਾਈਵ ਕਰਦਾ ਹੈ, ਜਿੰਦਾ ਕਦ ਤੱਕ ਰਹਿੰਦਾ ਹੈ, ਇਸ ਦਾ ਕੋਈ ਡੇਟਾ ਹੈ? ਤੋ ਇਹ ਡੇਟਾ ਜਦ ਤੱਕ ਸਾਹਮਣੇ ਨਹੀਂ ਆਏਗਾ ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਇਹ ਸੇਫ ਹੈ? ਬਿਲਕੁਲ। ਅੱਛਾ ਜੇ ਸੇਫ ਹੀ ਨਹੀਂ ਹੈ ਤਾਂ ਫਿਰ ਇਹਦੀ ਇੰਨੀ ਕੀਮਤ ਕਿਉਂ ਰੱਖੀ ਗਈ ਹੈ? ਇਹਦੇ ਪਿੱਛੇ ਕਾਰਨ ਕੀ ਹੈ? ਇਹ ਤਾਂ ਮੈਂ ਇਹ ਸਮਝਦਾ ਵੀ ਇੱਕ ਵੱਡੀ ਕੰਪਨੀ ਜਿੱਦਾਂ ਫਾਰਮਾ ਕੰਪਨੀਆਂ ਹੁੰਦੀਆਂ, ਇਹਨਾਂ ਦੇ 2-3 ਮਹੀਨਿਆਂ ਦੀ ਤਨਖਾਹ ਨਿਕਲ ਜੂਗੀ ਸਾਰਿਆਂ ਦੀ, ਜਿੰਨੇ ਵੀ ਇਹਨਾਂ ਦੇ ਵਿੱਚ ਲੱਗੇ ਹੁੰਦੇ ਨੇ ਇਹਨਾਂ ਦੇ ਲੋਕ। ਸੋ ਇੱਕ ਟੀਕਾ ਵੇਚ ਕੇ ਤਾਂ ਇਹ ਤਨਖਾਹ ਕੱਟ ਲੈਂਦੇ ਹੋਣੇ ਆ। ਸੋ ਇੰਨਾ ਮਹਿੰਗਾ ਕੀ ਪਾਉਂਦੇ ਕੀ ਇਹਦੇ ਵਿੱਚ ਵੀ ਇੰਨਾ ਮਹਿੰਗਾ ਜੇ ਸੇਫ ਵੀ ਹੈ ਨਹੀਂ? हाँ सो जिस चीज की डिमांड बना दी जाए सप्लाई घटा दी जाए तो ये इकोनॉमिक्स का बिजनेस का एक फॉर्मूला हैगा कि वो चीज महंगी हो जाती है। तो अगर उस बीमारी नू रेयर कर दिता जावे और बनाने वाली एक या दो कंपनियां ही होन तो उनका प्रोडक्ट जिहड़ा हैगा वो महंगा बिकता हैगा। ये तो हो गई गल। हुण आपां गल करिए कि ये 16-17 करोड़ का क्यों है। यही मैं सारे दर्शकों नूं कहना चाहुंदा कि तुसीं इह दवाई कंपनी तों पुछो कि भाई इस दे विच किहड़े हीरे जवाहरात या कोहिनूर जड़िया होया है कि ये 16-17 करोड़ का टीका हैगा, और जबकि ये सेफ भी पक्का नहीं है कि इहदे नाल बच्चा बचेगा कि नहीं बचेगा, और लीवर डैमेज हो सकता है वो साइड इफेक्ट प्रूवन हैगा, कैंसर भी हो सकता है, होर बीमारियां भी लग सकदियां ने। तो ये इतना महंगा क्यों है कि ये हनुमान जी हिमालय तो संजीवनी बोटी उड़ के जा रहे ने तोड़ के लैके आने वास्ते तां इतना महंगा है, या इस दे विच इस तरह का की हैगा? और तुसीं आप सोचो कि 16-17 करोड़ विच तां की कुछ नहीं हो सकता है, की कुछ नहीं हो सकता है। दुनिया विच किन्ने बच्चे ने जेड़े भुखे पेट सोंदे ने जिन्हां नूं खाना खाण नूं नहीं मिलता, दुनिया विच किन्नी तरह दी बीमारियां लोकां नूं हैगी है, किन्ने लोकां नूं पानी नहीं मिलता, खाना नहीं मिलता, भुखमरी करके लोकी किन्ने मर जांदे ने जिन्हां नूं खाना नहीं मिलता। ऑलमोस्ट 90 लाख लोकी हर साल भुखमरी करके मर जाते हैं, तो उन्होंने तो सिर्फ आप 4,000 रुपए या 16,000 रुपए आप 16 लाख नाल अगर 16 करोड़ नाल कंपेयर करिए तो महीने के आप 16,000 भी उन्होंने दे देंगे तो आप हजारों लोगों को बचा सकते हैं। तो यह टीका सिर्फ एक टीका इन्ना महंगा क्यों है, यह सवाल सानू पूछना चाहिए है। हुण मैं इत्थे गल करना चाहता हाँ कि दवाई कंपनी दे आपां परस्पेक्टिव तो देखिए थोड़ा टाइम वास्ते ਆਪਾਂ ਇਮੋਸ਼ਨਸ ਨੂੰ ਔਰ ਦੂਜੀ ਚੀਜ਼ ਕੀ ਹੈਗੀ ਹੈ ਮੈਡੀਕਲ ਨੂੰ ਥੋੜਾ ਜਿਹਾ ਸਾਈਡ ਰੱਖ ਕੇ ਆਪਾਂ ਬਿਜ਼ਨਸ ਵੱਲ ਦੇਖੀਏ। ਬਿਜ਼ਨਸ ਵੱਲ ਮੰਨ ਲਓ ਦਿਲਜੀਤ ਭਾਜੀ ਤੁਸੀਂ ਇੱਕ ਫਾਰਮਾਸੂਟੀਕਲ ਕੰਪਨੀ ਦੇ ਮਾਲਿਕ ਹੈਗੇ ਹੋ, ਤੇ ਪਤਾ ਕਿ ਇੱਕ ਬੱਚੇ ਨੂੰ ਅਗਰ ਇਹ ਬਿਮਾਰੀ ਤੁਸੀਂ ਆ ਗਈ ਡਿਟੈਕਟ ਹੋ ਗਈ ਤੇ ਤੁਸੀਂ 16 ਕਰੋੜ ਬਣਾ ਲੈਣੇ ਇੱਕ ਬੱਚੇ ਦੇ ਨਾਲ, ਠੀਕ ਹੈ? ਤੇ ਤੁਸੀਂ ਫਿਰ ਚਾਹੋਗੇ ਕਿ ਇੱਕ ਬੱਚੇ ਨਹੀਂ 10 ਬੱਚੇ ਹੋਣ ਤਾਂ ਕਿ ਤੁਸੀਂ 160 ਕਰੋੜ ਬਣਾ ਪਾਓ, ਫਿਰ ਤੁਸੀਂ ਚਾਹੋਗੇ 10 ਨਹੀਂ 100 ਬੱਚੇ ਹੋਣ ਤਾਂ ਕਿ ਤੁਸੀਂ ਹੋਰ 1 ਜ਼ੀਰੋ ਹੋਰ ਲਗਾ ਲਓ ਅੱਗੇ, ਫਿਰ ਤੁਸੀਂ ਚਾਹੋਗੇ 1,000 ਬੱਚੇ ਹੋਣ। ਤੋ ਇਸ ਤਰ੍ਹਾਂ ਤੁਸੀਂ 16,000 ਕਰੋੜ ਕਮਾ ਸਕਦੇ ਹੋ ਅਗਰ ਤੁਸੀਂ ਸਿਰਫ 10,000 ਬੱਚੇ ਇਹ ਬਿਮਾਰੀ ਦੇ ਬਣਾ ਦਿੱਤੇ। ਤੇ ਤੁਸੀਂ ਤਾਂ ਰਿਸਰਚ ਕਰੋਗੇ, ਤੁਸੀਂ ਤਾਂ ਇਨਵੈਸਟ ਕਰੋਗੇ ਕਿ ਜਿੰਨੇ ਜ਼ਿਆਦਾ ਬੱਚਿਆਂ ਨੂੰ ਇਸ ਤਰ੍ਹਾਂ SMA ਵਰਗੀ ਬਿਮਾਰੀਆਂ ਦੇ ਦਿੱਤੀਆਂ ਜਾਣ। अगर तुसी 10,000 बच्चों ये बीमारी दे दिती और 10,000 × 16 करोड़ कर दो तो 16,000 करोड़ तुसी बना सकते हो पर डोज, मतलब एक एक डोज तुसी तां इन्वेस्ट करोगे। हुण लोकी पुछणगे कि भाई इस तरह भी कोई कर सकता है? कर सकता नहीं है, कर रहे ने, ऑलरेडी दिस इज हैपनिंग। जिहड़ा मैं तुहानूं इह किताब दिखा रहा सीगा, इस किताब नूं तुसी देखोगे ना तो तुहानूं समझ आएगा। अज तो 50 साल पहला इह बच्चियां नूं सिर्फ 4-5 लगदे सी, 4-5, ते उहदे नाल उस टाइम ते ऑटिज़म, डायबिटीज,
ਬੱਚਿਆਂ ਵਿੱਚ ਕੈਂਸਰ, SMA, ਵਾਇਰਲਿਸਿਸ, ਇਸ ਤਰ੍ਹਾਂ ਦੀ ਬਿਮਾਰੀਆਂ ਬਹੁਤ ਘੱਟ ਹੁੰਦੀਆਂ ਸੀਗੀਆਂ। ਔਰ ਜਿਵੇਂ ਜਿਵੇਂ ਬੱਚਿਆਂ ਦੀ ਇਸ ਦੀ ਡੋਜ਼ ਵਧਦੀ ਗਈ, ਔਟਿਜ਼ਮ ਵੀ ਵਧਦਾ ਗਿਆ, SMA ਵੀ ਵਧਦਾ ਗਿਆ, ਉਸ ਤੋਂ ਇਲਾਵਾ ਡਾਇਬਟੀਜ਼ ਵੀ ਵਧਦੀ ਗਈ, ਬੱਚਿਆਂ ਦੇ ਵਿੱਚ ਕੈਂਸਰ ਵੀ ਵਧਦਾ ਗਿਆ, ਡਿਵੈਲਪਮੈਂਟਲ ਡਿਸਆਰਡਰਸ ਵੀ ਵਧਦੇ ਗਏ, ਹਰ ਤਰ੍ਹਾਂ ਦੀਆਂ ਬਿਮਾਰੀਆਂ, ਐਲਰਜੀਜ਼, ਅਸਥਮਾ, ਇਹ ਸਾਰਾ ਕੁਝ ਵਧਦਾ ਗਿਆ। ਔਰ ਅਲਟੀਮੇਟਲੀ ਪਿਛਲੇ 2 ਸਾਲ ਵਿੱਚ, 2020 ਵਿੱਚ ਜਿਹੜਾ ਲੇਟੈਸਟ ਰਿਸਰਚ ਸਾਹਮਣੇ ਆਇਆ, ਉਹਦੇ ਵਿੱਚ ਇਹ ਦੇਖਿਆ ਗਿਆ ਕਿ ਜਿਹੜੇ ਬੱਚਿਆਂ ਨੇ ਕਦੀ ਵੀ ਕੋਈ ਇਹ ਨਹੀਂ ਲਗਵਾਇਆ, ਚਾਹੇ ਉਹ ਪੋਲੀਓ ਹੋਵੇ, ਮੀਜ਼ਲਸ, ਮੰਪਸ, ਰੁਬੈਲਾ, MMR ਹੋਵੇ, ਚਾਹੇ ਡਿਪਟੇਰੀਆ, ਟੈਟਨਸ, ਪਰਟੋਸਿਸ, DPT ਹੋਵੇ, ਜਾਂ ਕੋਈ ਵੀ ਟੀਕਾ ਹੋਵੇ, ਨਹੀਂ ਲਗਵਾਇਆ, ਉਹਨਾਂ ਬੱਚਿਆਂ ਨੂੰ ਬਿਮਾਰੀਆਂ ਸਭ ਤੋਂ ਘੱਟ ਹੁੰਦੀਆਂ ਨੇ। ਔਰ ਜਿਹੜੇ ਬੱਚਿਆਂ ਨੇ ਸਾਰੇ ਹੀ ਇਹ ਲਗਵਾਏ, ਉਹਨਾਂ ਨੂੰ ਹੀ ਸਭ ਤੋਂ ਵੱਧ ਬਿਮਾਰੀਆਂ ਹੁੰਦੀਆਂ ਨੇ, ਚਾਹੇ ਅਸਥਮਾ ਹੋਵੇ, ਚਾਹੇ ਕੋਈ ਵੀ ਬਿਮਾਰੀ ਜੋ ਆਪਾਂ ਗੱਲ ਕੀਤੀ ਹੈ ਹੋਵੇ, ਉਹ ਸਾਰੀਆਂ ਬਿਮਾਰੀਆਂ ਉਹਨਾਂ ਬੱਚਿਆਂ ਵਿੱਚ ਜ਼ਿਆਦਾ ਹੁੰਦੀਆਂ ਨੇ। ਤੋ ਉਹਨਾਂ ਨੇ ਆਲਰੇਡੀ ਇਨਵੈਸਟਮੈਂਟ ਕੀਤੀ ਹੋਈ ਹੈ, ਉਹ ਹਰ ਸਾਲ ਤੁਹਾਨੂੰ ਇਹ ਜ਼ਿਆਦਾ ਤੋਂ ਜ਼ਿਆਦਾ ਲਗਵਾਉਣਾ ਚਾਹੁੰਦੇ ਨੇ, ਔਰ ਸਾਲ ਵਿੱਚ 3-3, 4-4, 5-5, 6-6 ਡੋਜ਼ਾਂ ਲਗਵਾਉਣਾ ਚਾਹੁੰਦੇ ਨੇ, ਤਾਂ ਕਿ ਜਿੰਨੀ ਤੁਹਾਨੂੰ ਇਹ ਲੱਗਣਗੀਆਂ, ਉਨੇ ਲੋਕੀ ਅਲੱਗ ਅਲੱਗ ਬਿਮਾਰੀਆਂ ਨਾਲ ਬਿਮਾਰ ਹੋਣਗੇ, ਔਰ ਉਨੀ ਉਹਨਾਂ ਦੀ ਜੇਬ ਭਰੇਗੀ, ਔਰ ਲੋਕਾਂ ਦਾ ਜਿਹੜਾ ਮਾਲ ਤੇ ਜਾਨ ਹੈਗੀ, ਉਹਨਾਂ ਦੀ ਜੇਬ ਵਿੱਚ ਚਲੀ ਜਾਏਗੀ। ਤੋ ਇਹ ਬਹੁਤ ਵੱਡੇ ਲੈਵਲ ਦਾ ਸ਼ੜਯੰਤਰ ਹੈ, ਔਰ ਮੈਨੂੰ ਪਤਾ ਨੀ ਕਿ ਇਹ ਵੀਡੀਓ ਸਾਡੀ ਚੱਲੇਗੀ ਕਿ ਨਹੀਂ ਚੱਲੇਗੀ, ਜਾਂ ਉਡਾ ਦਿੱਤੀ ਜਾਵੇਗੀ, ਕਿਉਂਕਿ ਅਸੀਂ ਕਾਫੀ ਵੱਡਾ ਐਕਸਪੋਜ਼ਰ ਕਰ ਦਿੱਤਾ ਹੈ। ਜੀ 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 ਬਿਲਕੁਲ ਬਿਲਕੁਲ, ਇਹ ਬਹੁਤ ਵਾਕਿਆ ਹੀ ਬਹੁਤ ਖੁਲਾਸੇ ਨੇ, ਜੇ ਮੈਂ ਇਹਨਾਂ ਨੂੰ ਪੰਜਾਬੀ ਚ ਸਿੱਧੇ ਤੌਰ ਤੇ ਕਹਾਂ ਕਿ ਜੋ ਸਾਡੇ ਆਲੇ ਦੁਆਲੇ ਚੱਲ ਰਿਹਾ, ਮੈਂ ਨਾ ਅਕਸਰ ਦੇਖਦਾ ਹੁੰਦਾ ਪੰਜਾਬ, ਭਾਰਤ ਦੇ ਵਿੱਚ ਨਾ, ਬਾਹਰ ਤਾਂ ਚਲੋ ਲੋਕ ਥੋੜੇ ਜਿਹੇ ਇਸ ਤਰੀਕੇ ਨਾਲ ਹਰ ਗੱਲ ਨੂੰ ਚੈਲੰਜ ਕਰਦੇ ਨੇ ਕਿ ਇਹ ਸਹੀ ਹੋਊਗਾ ਜਾਂ ਨਹੀਂ ਜੋ ਸਾਨੂੰ ਡਾਕਟਰ ਕਹਿ ਰਹੇ ਨੇ, ਪਰ ਮੈਂ ਪੰਜਾਬ ਜਾਂ ਫਿਰ ਇੰਡੀਆ ਦੀ ਜਦੋਂ ਗੱਲ ਕਰਦਾ ਨਾ, ਉੱਥੇ ਆਮ ਤੌਰ ਤੇ ਦੇਖਦਾ ਵੀ ਜੋ ਡਾਕਟਰ ਨੇ ਕਹਿ ਦਿੱਤਾ, ਏਦਾਂ ਸਮਝਿਆ ਜਾਂਦਾ ਵੀ ਇਹ ਰੱਬ ਨੇ ਹੀ ਕਹਿ ਦਿੱਤਾ, ਮਤਲਬ ਕਿ ਇਹ ਚੀਜ਼ ਹੋਣੀ ਹੈ, ਠੀਕ ਹੈ ਜੇ ਡਾਕਟਰ ਨੇ ਕਹਿ ਦਿੱਤਾ ਆਹ ਪੀਲੇ ਰੰਗ ਦੀ ਗੋਲੀ ਖਾਣਾ ਤਾਂ ਉਹ ਖਾਣੀ ਹੈ, ਭਾਵੇਂ ਉਹਦੇ ਵਿੱਚ ਜੋ ਮਰਜ਼ੀ ਹੋਵੇ, ਜੇ ਫਲਾਨਾ ਟੀਕਾ ਲਗਾਉਣਾ ਤੇ ਲਗਾਉਣਾ ਹੀ ਹੈ, ਮਤਲਬ ਡਾਕਟਰ ਨੇ ਕਿਹਾ। ਸੋ ਇਸ ਤਰੀਕੇ ਦੀ ਸੋਚ ਜਿਹੜੀ ਹੈ ਉਹ ਬਣੀ ਹੋਈ ਹੈ। ਅੱਛਾ, ਹੁਣ ਜਦੋਂ ਆਪਾਂ ਗੱਲ ਇਸ ਬਿਮਾਰੀ ਦੀ ਕਰ ਰਹੇ ਹਾਂ, ਤੁਸੀਂ ਕਿਹਾ ਕਿ ਉਹ ਟੀਕਾ ਵੀ ਸੇਫ ਨਹੀਂ ਹੈਗਾ, ਸੋ ਫਿਰ ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ, ਹੁਣ ਬੱਚੇ ਕਿਵੇਂ ਬਚਣ ਜੇ ਉਹ ਟੀਕਾ ਨਹੀਂ ਲੈਂਦੇ, ਹੁਣ ਆਪਾਂ ਨੂੰ ਕੋਈ ਅਲਟਰਨੇਟਿਵ ਤਾਂ ਦੇਣਾ ਪਊਗਾ ਨਾ ਉਹਨਾਂ ਨੂੰ, ਕਿਵੇਂ ਬਚਿਆ ਜਾ ਸਕਦਾ ਇਸ ਤੋਂ? ਹਾਂ, ਸੋ ਇੱਥੇ ਬਚਣ ਦੀ ਪਹਿਲਾਂ ਆਪਾਂ ਗੱਲ ਕਰੀਏ ਪ੍ਰੀਵੈਂਸ਼ਨ ਦੀ, ਜੋ ਉਹ ਸੋਲੂਸ਼ਨ ਤੋਂ ਵੀ ਜ਼ਿਆਦਾ ਮੇਨ ਹੈ ਨਾ, ਉਹ ਹੈ ਪ੍ਰੀਵੈਂਸ਼ਨ, ਕਿਉਂਕਿ ਪ੍ਰੀਵੈਂਸ਼ਨ ਅਸਲ ਵਿੱਚ ਸੋਲੂਸ਼ਨ ਹੈਗਾ। ਜਿੰਨੇ ਵੀ ਦਰਸ਼ਕ ਸਾਡੀ ਇਹ ਵੀਡੀਓ ਦੇਖ ਰਹੇ ਨੇ, ਉਹ ਤੁਸੀਂ ਗੱਲ ਸਮਝ ਲਓ, ਅਗਰ ਤੁਸੀਂ ਆਪਣੇ ਬੱਚਿਆਂ ਨੂੰ, ਅਗਲੀ ਪੀੜ੍ਹੀਆਂ ਨੂੰ ਇਸ ਭਿਆਨਕ ਬਿਮਾਰੀ ਤੋਂ ਜਾਂ ਬਿਮਾਰੀਆਂ ਤੋਂ ਜਿਹੜੀ ਵੱਖਰੀਆਂ ਵੱਖਰੀਆਂ ਹੈਗੀਆਂ, ਕਿਉਂਕਿ ਸਿਰਫ SMA ਨਹੀਂ ਹੈਗੀ ਇਸ ਟਾਈਮ, ਡਾਇਬਟੀਜ਼, ਔਟਿਜ਼ਮ, ਹੋਰ ਬੜੀਆਂ ਬਿਮਾਰੀਆਂ ਨੇ, ਨਾਮ ਮੈਂ ਲੈ ਚੁੱਕਿਆ, ਤੁਸੀਂ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਬਚਾਉਣਾ ਚਾਹੁੰਦੇ ਹੋ, ਤੇ ਸੋਚ ਵਿਚਾਰ ਕਰਕੇ ਆਪਣੇ ਬੱਚਿਆਂ ਨੂੰ ਇਹ ਲਗਵਾਓ ਜਾਂ ਨਾ ਲਗਵਾਓ, ਇਹ ਤੁਹਾਡੇ ਉੱਤੇ ਹੈਗਾ। ਮੈਂ ਤਾਂ ਨਹੀਂ ਕਹਾਂਗਾ ਕਿ ਤੁਸੀਂ ਲਗਾਓ ਜਾਂ ਨਾ ਲਗਾਓ, ਮੈਂ ਤਾਂ ਕਹਿ ਰਿਹਾ ਕਿ ਇਹਨਾਂ ਦੇ ਵਿੱਚ ਕੈਮੀਕਲ ਜਿਹੜੇ ਪਾਏ ਜਾਂਦੇ ਨੇ ਨਾ, ਇਹਨਾਂ ਬਾਰੇ ਪਤਾ ਕਰੋ, ਡਾਕਟਰ ਨੂੰ ਪੁੱਛੋ ਕਿ ਬਈ ਜੋ ਤੁਸੀਂ ਮੇਰੇ ਬੱਚੇ ਨੂੰ ਲਗਾਉਣ ਦੀ ਗੱਲ ਕਰ ਰਹੇ ਹੋ, ਇਹਦੇ ਵਿੱਚ ਪੈਂਦਾ ਕੀ ਹੈ, ਕੀ ਇਹ ਸੇਫ ਹੈ, ਕੀ ਤੁਸੀਂ ਇਹਨੂੰ ਨਾਮ ਪੜ੍ਹ ਕੇ ਮੈਨੂੰ ਸੁਣਾ ਸਕਦੇ ਹੋ, ਉਸ ਤੋਂ ਪੁੱਛੋ, ਉਹਨੂੰ ਕਹੋ ਕਿ ਅਗਰ ਇਹ ਲਗਾਉਣ ਤੋਂ ਬਾਅਦ ਕੁਛ ਹੋ ਗਿਆ ਤੇ ਗਰੰਟੀ ਕੌਣ ਲਏਗਾ। ਤੋ ਇਸ ਤਰ੍ਹਾਂ ਦੇ ਸਵਾਲ ਪੁੱਛੋ, ਉਹਨਾਂ ਕੋਲ ਕੋਈ ਜਵਾਬ ਨਹੀਂ ਹੋਣਾ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਜਿਹੜੀ ਦਿਲਜੀਤ ਭਾਈ ਸਾਹਿਬ ਜੀ ਤੁਸੀਂ ਕਹਿ ਰਹੇ ਸੀ ਨਾ, ਕਿ ਜੋ ਡਾਕਟਰ ਨੇ ਕਹਿ ਦਿੱਤੀ ਗੱਲ ਉਹ ਮੰਨ ਲੈਂਦੇ ਨੇ, 99% ਡਾਕਟਰਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹਦੇ ਵਿੱਚ ਪੈਂਦਾ ਕੀ ਹੈ, ਕਿਉਂਕਿ ਉਹਨਾਂ ਨੂੰ ਮੈਡੀਕਲ ਸਕੂਲ ਵਿੱਚ ਪੜ੍ਹਾਇਆ ਹੀ ਨਹੀਂ ਜਾਂਦਾ ਇਸ ਚੀਜ਼ ਬਾਰੇ। ਔਰ ਹਾਂ, ਇਹ ਬਹੁਤ ਵੱਡੀ ਚੀਜ਼ ਉਹਨਾਂ ਨੂੰ ਪੜ੍ਹਾਇਆ ਹੀ ਨਹੀਂ ਜਾਂਦਾ, ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਖੁਦ ਡਾਕਟਰਾਂ ਨੇ ਦੱਸਿਆ, ਉਹ ਖੁਦ ਹੀ ਦੱਸਦੇ ਨੇ ਕਿ ਸਾਨੂੰ ਇੰਨਾ ਕੋਈ ਨੌਲੇਜ ਦਿੱਤੀ ਨਹੀਂ ਜਾਂਦੀ ਇਹਨਾਂ ਚੀਜ਼ਾਂ ਦੇ ਬਾਰੇ। ਤੋ ਮੈਂ ਦਰਸ਼ਕਾਂ ਨੂੰ ਦੱਸ ਰਿਹਾ ਕਿ ਹਰ ਉਹ ਚੀਜ਼ ਜਿਹੜੀ ਸਫੇਦ ਕੋਟ ਵਿੱਚ ਬੰਦਾ ਕਹਿ ਰਿਹਾ ਹੈ, ਜ਼ਰੂਰੀ ਨਹੀਂ ਹੈ ਕਿ ਉਹ ਸਹੀ ਹੋਗੀ। ਮੈਂ ਉਹਦਾ ਤੁਹਾਨੂੰ ਇੱਕ ਸਿੰਪਲ ਜਿਹਾ ਉਦਾਹਰਣ ਦਿੰਦਾ। 2020 ਵਿੱਚ ਆਪਾਂ ਇੱਕ ਗੱਲ ਕੀਤੀ ਕਿ ਬਿਮਾਰੀ ਆ ਗਈ, ਤੇ ਉਸ ਤੋਂ ਬਚਾਉਣ ਵਾਸਤੇ ਆਪਣੇ ਮੂੰਹ ਦੇ ਉੱਤੇ ਸਾਰਿਆਂ ਨੇ ਪੱਟੀ ਬੰਨਣੀ ਹੈਗੀ ਹੈ, ਮਤਲਬ ਕਿ ਮਾਸਕ ਬੰਨਣਾ ਹੈਗਾ। ਲੇਕਿਨ ਔਰ ਲੋਕੀ ਮੰਨਣ ਵੀ ਲੱਗ ਪਏ, ਉਹਨਾਂ ਨੂੰ ਲੱਗਿਆ ਹਾਂ, ਅੱਛਾ ਪਹਿਲੀ ਗੱਲ ਤਾਂ ਉਹਨਾਂ ਨੇ ਮੰਨ ਲਈ ਕਿ ਬਿਮਾਰੀ ਆਈ ਹੈ, ਜਦਕਿ ਕੋਈ ਬਿਮਾਰੀ ਤਾਂ ਆਈ ਨਹੀਂ ਸੀਗੀ। ਫਿਰ ਦੂਜੀ ਗੱਲ ਆਪਾਂ ਕਰੀਏ ਕਿ ਉਹ ਪੱਟੀ ਸਾਨੂੰ ਬਚਾਏਗੀ, ਤੇ ਲੋਕਾਂ ਨੇ ਪੱਟੀਆਂ ਵੀ ਪਾਉਣੀਆਂ ਸ਼ੁਰੂ ਕਰਤੀਆਂ, ਕਿਸੇ ਨੇ ਤਾਂ ਆਪਣੇ ਉੱਤੇ ਪਲਾਸਟਿਕ ਵੀ ਰੈਪ ਕਰਨਾ ਸ਼ੁਰੂ ਕਰ ਦਿੱਤਾ, ਕਈਆਂ ਨੇ ਘਰ ਤੋਂ ਬਾਹਰ ਜਾਣਾ ਸ਼ੁਰੂ ਬੰਦ ਕਰ ਦਿੱਤਾ। ਤੋ ਇਸ ਤਰ੍ਹਾਂ ਲੋਕੀ ਸਾਰੀ ਗੱਲਾਂ ਮੰਨਦੇ ਗਏ ਜੋ ਸਰਕਾਰ, TV ਜਾਂ ਡਾਕਟਰ ਉਹਨਾਂ ਨੂੰ ਦੱਸਦੇ ਗਏ। ਲੇਕਿਨ ਉਸ ਸਮੇਂ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਡਾਕਟਰ ਸੀ ਜਿਨ੍ਹਾਂ ਨੇ ਕਿਹਾ ਸੀਗਾ, ਨਾ ਤਾਂ ਕੋਈ ਬਿਮਾਰੀ ਆਈ ਹੈ, ਨਾ ਕੋਈ ਪੱਟੀ ਲਾਉਣ ਦੀ ਲੋੜ ਹੈ, ਨਾ ਘਰ ਵਿੱਚ ਬੈਠਣ ਦੀ ਲੋੜ ਹੈ, ਔਰ ਨਾ ਹੀ ਇਹ ਲਾਉਣ ਦੀ ਲੋੜ ਹੈ। ਲੇਕਿਨ ਉਹਨਾਂ ਡਾਕਟਰਾਂ ਦੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਬੈਨ ਕਰ ਦਿੱਤੇ ਗਏ, ਡਿਲੀਟ ਕਰ ਦਿੱਤੇ ਗਏ, ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਸੱਚ ਨਾ ਪਤਾ ਲੱਗ ਜਾਵੇ। ਤੋ ਹੋਇਆ ਕਿ ਲੋਕਾਂ ਨੇ ਬਿਨਾਂ ਸੋਚੇ ਸਮਝੇ, ਜੋ ਮੋਸਟ, ਕਿਉਂਕਿ ਮੈਜੋਰਿਟੀ ਆਫ ਡਾਕਟਰਸ ਨੂੰ ਤਾਂ ਪਤਾ ਹੀ ਨਹੀਂ ਹੁੰਦਾ, ਤੇ ਡਾਕਟਰਾਂ ਨੇ ਵੀ, ਨਰਸਾਂ ਨੇ ਵੀ,
भी और मास्क लगाना शुरू करता, लोगों ने भी लगाना शुरू कर दिता। पर भाई किसी ने सोचा कि भाई इस नूं लगाने दे नाल कोई बीमारी बच सकती है? किसी ने सोचा भी नहीं, बहुत घट लोग सोचने वाले सीगे। खैर हुण तां अवेयरनेस वधदी जा रही है। तो होया कि मैं पहले ही 2020 विच कह चुक्या सीगा कि इस नूं लगाण दे नाल कोई भी बीमारी किसी तरह भी नहीं बचती, क्योंकि वह पॉसिबल ही नहीं है। जिन्ना भी और यह सिर्फ मैं नहीं कह रहा, यह साइंस के बेसिस से कह रहे हैं, जिन्ना भी अज तक साइंटिफिक रिसर्च होया है, हर स्टडी दे विच, हर मेटा एनालिसिस विच, हर सिस्टमैटिक रिव्यू विच सिर्फ यही कंक्लूजन निकल के आई है कि कोई भी मास्क किसी भी बीमारी तो सानू नहीं बचा सकता, चाहे वह मास्क कपड़े का होवे, चाहे वह मेडिकल मास्क होवे, चाहे N95 मास्क होवे। और मैं ये भी दसदा N95 मास्क लगा के रखोगे तो होर ज्यादा बीमार होगे कंपेयर टू कपड़े के मास्क नाल, क्योंकि तुसी अपनी ऑक्सीजन नू रिस्ट्रिक्ट कर रहे हो। और मास्क लगाने दे नाल चाइना विच दो बच्चों की मौत भी हो गई सीगी, अमरीका विच भी एक बंदा एक्सीडेंट हो गया सीगा उहदा। सो ये इस लैवल तक जाके तुहानू बीमार कर सकदियां ने चीजा। हुण एक क्वेश्चन बंदे दे मन च आंदा है कि भाई जे मास्क इन्ने कारगर नहीं है गे, तो डॉक्टर लोग सर्जरी करन वेले मास्क क्यों पांदे ने, उन्हां नूं की पता नहीं है इस चीज बारे? मैं तुहानूं दसना चाहुंदा आ, मोस्ट ऑफ द मेडिकल इंडस्ट्री एक भेड़ चाल दे उत्ते टिकी हुई है जिहदे पिछे साइंटिफिक बैकअप देखिया नहीं जाता। जिवें कि हुण हॉस्पिटल विच जिहड़े सर्जन सर्जरी करते हैं मुंह ते पट्टी ला के करते हैं या मास्क पा के करते हैं, लेकिन रिसर्च विच की देखा गया है कि चाहो मास्क लाओ या ना लाओ इनफेक्शन उन्ना ही रहेगा। मतलब एक स्टडी कंडक्ट की गई सी कि उस स्टडी दे विच एक स्टडी कंडक्ट की गई सी, उस स्टडी दे विच की किया गया, दो ग्रुप्स बना ले, एक एक विच ऑब्जर्व किया गया जिन्होंने मास्क लाए उन्होंने किन्ना इनफेक्शन सीगा, एक सर्जन जिन्होंने मास्क नहीं लाए उन्होंने किन्ना इनफेक्शन सीगा। और देखिया की गया, जब सर्जन ने मास्क लाए तद भी उन्ना इनफेक्शन सीगा, जब मास्क नहीं लाए तद भी उन्ना ही इनफेक्शन सीगा। मतलब मास्क तो इनफेक्शन तो नहीं बचा रहा। तो एक गल दसो, अगर मास्क इनफेक्शन तो बचा ही नहीं रहा, तो हजारा दुनिया के हॉस्पिटल जी मास्क की प्रथा चल रही है, जिहड़ा ये चलता आ रहा करम कांड, यह क्यों होंदा है? करम कांड क्यों चल रहा है? क्योंकि साइंस नूं फॉलो नहीं किया जा रहा, जो लिटरेचर विच लिखा गया है वो चीज फॉलो नहीं की जा रही। तो हुण आपां गल करिए प्रिवेंशन दी, इस बीमारी नूं किवें प्रिवेंट किया जा सकता है। प्रिवेंट करन वास्ते जड़ ते वर्क करना पएगा, जो कारण तुसीं अपने बच्चे नाल कर रहे हो इस तों बचा के अपने बच्चे नूं रखना पएगा। और यह वीडियो विच मैं सारी गल्लां नहीं दस सकदा, तो यह तुसीं जरूर पढ़ो और अपने नाल दे नूं भी पढ़ाओ ताकि अपनी पीढ़ियां नूं तुसीं बचा सको। हुण आपां गल करिए सोल्यूशन दा, कि जे मान लो किसी नूं हो ही गया, चाहे टाइप 1 डायबिटीज हो गई, चाहे उहनां नूं बच्चियां नूं कोई भी इस तरह की ऑटो इम्यून कंडीशन आ गई या SMA आ गया, ते सानू हुण इत्थे समझना पएगा कि कुदरती तरीके दे नाल सेफेस्ट वे विच आपां किस तरह बच्चे नूं मैनेज कर सकदे आ। पहलां सानू समझना पएगा केड़ियां चीज़ां हुंदियां ने जिहड़े ऑटो इम्यून रिएक्शन नूं ट्रिगर करदियां ने, यानी वधाउंदियां ने, ते केड़ियां चीज़ां हुंदियां ने जिहड़ी ऑटो इम्यून रिएक्शन नूं स्लो डाउन करदियां ने या फिर उन्हों रिग्रैट कर, मतलब कि उन्हों बैक साइड उल्टा कर देंदी है, कि मतलब उन्हों रिवर्स कर देंदी है बेसिकली। तो हुण सब तो नंबर वन चीज जिहड़ी डाइटरी सैटिंग विच आपां देखी है जो ऑटो इम्यून कंडीशन नूं वधाउंदियां ने, बेस्ड ऑन द चाइना स्टडी, सब तो वड्डी जिहड़ी न्यूट्रीशन की स्टडी हुई सी, उहदे विच की देखिया गया कि बच्चियां नूं जद A1 मिल्क दिता जाता है, यानी मार्केट में जो थैलिया में दूध मिल रहा है या दूध के कोई भी प्रोडक्ट्स हो, दूध, दही, मक्खन, पनीर, छाछ, चीज, जो भी चीजा, बिस्किट जिद दुध पैंता है, अगर वह चीज तुसी ऑटो इम्यून वाले बच्चों दोगे तो उन्होंने बीमारी जी है वह बढ़ती ही जाएगी, क्योंकि इस प्रोटीन का जोड़ा A1 मिल्क प्रोटीन का जोड़ा बीटा कैसीन का जोड़ा स्ट्रक्चर होता है वह थोड़ी बॉडी के कई सारे ऑर्गनस एंड टिश्यूज के रिसेंबल कर जाता है। और जब तुम इस प्रोटीन नू अगर इंजैक्ट करा लो तो होर भी नुकसान है, बट अगर तुम उन्होंने पियोगे भी तो भी चांसिस ने कि ऑटो इम्यून रिएक्शन वधा जाएगा। सो फर्स्ट ऑफ ऑल किसी भी बच्चे नूं या किसी भी इंसान नूं ऑटो इम्यून डिजीज है तो उन्हें अपनी डाइट विच्चों दूध, दही, मक्खन, पनीर, घी, चीज बिल्कुल ही कट देना चाहिए है, एक बूंद भी उसकी नहीं लेनी चाहिए है। जी तो पहली तो हो गई ये चीज। फिर अगली चीज है वो है ऑल काइंड्स ऑफ रिफाइंड चीज़ा, जिहड़ियां भी चीज़ा मार्केट विच फैक्टरी विच प्रोसेस होके मशीनां विच लंघ के आंदियां ने उन्हां चीज़ा नूं तुसीं बिल्कुल छड्ड देना हैगा, जिवें कि बिस्किट, सीरियल्स, इनफेंट फॉर्मूला,
और मैं इतने इनफेंट फॉर्मूला की गल दसा, अजकल बच्चों इनफेंट फॉर्मूला बड़ा दिता जाता है, मतलब ब्रेस्ट फीडिंग मावां नहीं करांदियां ने, इनफेंट फॉर्मूला हॉर्लिक्स कॉम्पलैन ये चीजा दित्तियां जांदियां ने, और ये चीजा भी कंट्रीब्यूट करदियां ने बीमारियां विच, सो इन्हां तों भी बच के रहना पएगा। और कोई भी बिस्किट चिप्स नमकीन नूडल तो बहुत दूर की गल है, सोचना भी नहीं है। और इस तों अलावा तीजी चीज जिहड़ी देखी गई है कई लोगों के ऑटोइम्यून रिएक्शन करदियां ने, वह है ग्रेन्स या ग्लूटन की गल कर लिए, तो ग्लूटन फ्री होना पएगा। तो हुण ये चार चीजा ने जिहड़ियां बिल्कुल डाइट विचों सानू बाहर कढ़ देणियां ने। हुण किहड़ियां चीजा ने जिहड़ी ऑटो इम्यून कंडीशन नू रिवर्स करन विच या फिर हॉल्ट करन विच साडी हैल्प कर सकदियां ने, उह चीजा ने गॉड मेड फूड, गॉड मेड फूड जिहदे विच फ्रूट्स ने, जिहदे विच रॉ वेजिटेबल्स ने, जिहदे विच सोक्ड नट्स ने, सीड्स ने, यह सारी चीजा जिहड़ियां ने यह सानू हैल्प कर सकदियां ने ऑटो इम्यून कंडीशन नू रिवर्स करन विच। उहदे विच कोकोनट वाटर भी आंदा है, उहदे विच हरे पत्तियां दे जूस भी आंदे ने, उहदे विच सारे तरह के रंग बिरंगे फल भी आंदे ने, सब्जियां भी आंदियां ने। तो जेड़ा भी परसन जिन्हों ऑटो इम्यून कंडीशन है और वह अपने आप को रिवर्स करना चाहता है, तो उन्होंने जेड़े मैं प्रीकॉशन दसे वो रखने पैणगे, और अपनी डाइट नू कोशिश करनी है कि 70-100% तक फुली गो रॉ ऑन फ्रूट्स एंड वेजिटेबल्स एंड हैव सम सोक्ड नट्स एंड सीड्स फॉर योर बैलेंस्ड डाइट। तो इस तरह जब तुम शुरू करोगे तो देखोगे हौली हौली थोड़ी बॉडी की जी डिस्ट्रक्शन या डीजनरेशन है, देर आर चांसिज कि वह रिवर्स कर सकदियां ने, एंड तुम अपनी हैल्थ न फिर मेनटेन कर लग पै सकते हो। जिम्मे मैं एग्जाम्पल देता हूँ, हम टाइप 1 डायबिटीज विच की होंदा है कि पैनक्रियाटिक बीटा सेल्स डेड हो जाते हैं, और जिवें ही बच्चा बाहर दे इंसुलिन इंजेक्शन लगाने शुरू कर देता है तो पैनक्रियाटिक जिहड़े सेल्स ने वो फंक्शनिंग उहदी घटती जाती हैगी है, इंसुलिन बनना भी घटता जाता है, एंड जिहड़ा डाइट करके ऑटो इम्यून रिएक्शन हो रहा सी वो भी बढ़ता जाता है। तो अल्टीमेटली बच्चा जिहड़ा है वो इंसुलिन दे इंजेक्शन ते ही डिपेंडेंट हो जाता है। पर साडी पिछले ही हफ्ते असीं केस सॉल्व किया अमेरिका तो, जिहदे विच बच्चे नूं 12 यूनिट डेली दे इंसुलिन लगते सीगे, लेकिन असीं उहदी पूरी डाइट चेंज कर दित्ती, मतलब टू जेड उहदा डेयरी प्रोडक्ट्स बंद कर दिते, उहदे रिफाइंड प्रोडक्ट्स बंद कर दिते, और 70% उहनूं फ्रूट्स एंड रॉ वेजिटेबल सैलड्स खाण नूं दिते। और उहदे नाल की होया कि जो बच्चा 12 यूनिट इंसुलिन लै के अपने शुगर नूं नॉर्मल रखदा सीगा, अज उह पिछले 2 महीने तो बिना इंसुलिन दे इंजैक्शन लगाए अपना शुगर नॉर्मल रख रहा हैगा। तो इह इक मिरेकल है मेडिकल इंडस्ट्री दे विच, जो कि तुहानूं दस्सिया नहीं जांदा, क्यों? क्योंकि अगर तुहानूं पता लग गया कि बिना इंसुलिन तो भी तुहाडा शुगर नॉर्मल रह सकदा है, तो किन्नियां ही दवाइयां दी इंडस्ट्रियां बंद हो, तो ये सारा खेल है। अच्छा, अखीरला मेरा सवाल है कि ये छोटा बच्चा है जिन कहा जा रहा है कि 17 करोड़ रुपये का टीका लगना है, उदे माँ बाप भी जिहड़े ने ओ फंडिंग लई लोकां नूं कह रहे ने, हो सकदा है पैसे इकट्ठे हो गए हुण आने वाले दिनों दे विच ओ टीका खरीदणगे ते लवा भी लैणगे। सो मैं ए उस बच्चे वास्ते मैं चाहुंदा कि कुछ तुसीं दसो कि उहदा इस टीके तो बिना भी कोई हल हो सकदा है, क्योंकि वह छोटा बच्चा, तुसीं ठीक है डाइट दसी है, पर वो मैनूं लगदा भी जिहदा बच्चा साल कु दा है जां उस तों भी घट होगा, सो उहदे लई की तुहाडे कोल है? हाँ, सो इहदे विच इस तरह होंदा हैगा कि फर्स्ट ऑफ ऑल तां जिहड़ी प्रीकॉशनस ने तां वो सारे ऑटोइम्यून कंडीशनस वास्ते सेम रहणगे, डेयरी प्रोडक्ट बिल्कुल बंद हो जाएंगे, बाहर दे रिफाइंड प्रोडक्ट्स बिल्कुल बंद, थोड़े टाइम वास्ते ग्रेन्स भी सारे बंद कर देने ने, ऑन सोली ऑन फ्रूट्स वेजिटेबल्स एंड सोक नट्स एंड सीड्स ही आ जाना है। एक सवाल आंदा है कि दुध नहीं पिएगा तां बच्चा की पिएगा? काजू का दुध बनाया जा सकता है, बादाम का दुध बनाया जा सकता है, नारियल का दुध बनाया जा सकता है, इस तो अलावा जिहड़ी भी रिफाइंड चीज़ें ने उन्हां दे सारे नैचुरल रिप्लेसमेंट्स अवेलेबल होंदे ने, तो वो किते जा सकते हैं। और जिवें मैं दस्सिया कि बच्चा अगर छोटा है 1.5 साल का हैगा तो उन्होंने फिर अगर मान लो फ्रूट ज्यादा नहीं खा पाँगा या वेजिटेबल्स नहीं खा पाँगा तो उन्होंने जूस पिलाया जा सकता है, पालक का जूस पिला के दिता जा सकता है, फिर फ्रूट्स की स्मूदीज बना के दिखाई जा सकती ने, और बड़े सारे तरीके ने जिद कुछ ना कुछ कर सकते हैं, मैनेजमेंट हो सकती है। हम मैं इतने कहना चाहता कि गारंटी तो इस दुनिया में किसी चीज़ की भी नहीं होंगी कि भाई इस तरह आप फॉलो करा तो पक्का ठीक हो ही जाएंगे, मैं इस तरह कोई क्लेम नहीं देता, और क्योंकि वह कारण यह है कि लाइफ एंड डैथ, हैल्थ एंड डिजीज इज इन द हैंड्स ऑफ गॉड, ये भगवान के हाथ में होंगे है, असं ये सा इनवॉल्वमेंट सिर्फ गाइडेंस से नॉलेज तक का हो सकता है कि मैं दस दिता कि ये चीज़ा मैं अपने एक्सपीरियंस में एविडेंस के बेसिस से देखिया ने, बाकी तो रब के हाथ में ही होंगे है, लेकिन जो एविडेंस इंजैक्शन के उत्ते है उस इंजैक्शन का भी जो एविडेंस है वो फुली सेफ एंड इफेक्टिव नहीं है। मैं तुम्हें दस ही चुकी हूँ कि लीवर डैमेज होता है, वो होर भी सिस्टम में प्रॉब्लम आ सकती है, और कई बच्चों की इंजैक्शन लगाने तो बाद भी डैथ हो जाती है। हुण ये तुसीं देखना है कि इंजैक्शन लगाने तो बावजूद डैथ हुई है या इंजैक्शन लगाने करके डैथ हुई है।
जिन्ने भी पैसे उन्होंने इकट्ठे किए ने लोगों तो वह सारे पैसे जिहड़े ने जिवें जिवें बच्चा अगर इंप्रूव हो जाए वाहिगुरु की कृपा नाल मेहर नाल ते फिर उस पैसे नूं सेवा विच लाना पाऊगा जिहड़े गरीब बच्चे ने या जिन उन्होंने 20 किलोमीटर के दायरे में जिहड़े भी गरीब लोग ने या किसी नूं बीमारी है उन्होंने इलाज विच लाना पाऊगा ते सैकेंडली इस बीमारी होर बच्चों नूं ना होवे उहदे वास्ते अवेयरनैस रेज करनी पएगी लोगों नूं जागरूकता देनी पएगी कि तुसीं भी अपने बच्चों नूं इन्हां चीज़ां तों बचा के रखो। नहीं बहुत वधिया मैसेज है तुहाडा वाकई मैं खुद ये जिहड़ी चीज़ है वह कह लग्या सी पर तुसीं आप कह दित्ती है कि वाकई जे माँ बाप सुनते हो इस वीडियो तक ये वीडियो तुहाडे तक पहुँचती है तो जरूर तुसीं डॉक्टर कमलप्रीत सिंह होर दे नाल संपर्क करो उन्होंने कोलों जिहड़ी है सारी सलाह जिहड़ी है वह लाओ तो आस करते हैं होपफुली बच्चा जिहड़ा है वह ठीक हो सकता है हो जाएगा। सो जिथे आपां दूसरे पासे गल की है तो वो ਜਿਹੜੇ ਆਪਾਂ ਕਹਿ ਸਕਦੇ ਹਾਂ ਇਫੈਕਟ ਵੀ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਕਿਵੇਂ ਕਿਵੇਂ ਜਿਹਨਾਂ ਜਿਹਨਾਂ ਨੇ ਵੀ ਇੰਜੈਕਸ਼ਨ ਲਏ ਹੈ ਅਤੇ ਉਹਦੇ ਨਤੀਜੇ ਬਾਅਦ ਦੇ ਵਿੱਚ ਕੀ ਨਿਕਲੇ ਹੈਗੇ ਆ। ਸੋ ਜ਼ਰੂਰ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਦੋਸਤੋ ਤੁਹਾਡੇ ਤੱਕ ਵੀ ਅਤੇ ਹੋਰਾਂ ਤੱਕ ਵੀ ਪਹੁੰਚਾਇਓ ਤਾਂ ਕਿ ਇਹ ਜਿਹੜੀ ਜ਼ਰੂਰੀ ਜਾਣਕਾਰੀ ਹੈ ਉਹ ਸਾਰਿਆਂ ਤੱਕ ਪਹੁੰਚ ਸਕੇ। ਡਾਕਟਰ ਸਾਹਿਬ ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਅਤੇ ਬਹੁਤ ਬਹੁਤ ਆਪਾਂ ਕਹਿ ਸਕਦੇ ਹਾਂ ਵੀ ਡੂੰਘਾਈ ਵਾਲੇ ਜਿਹੜੇ ਵਿਚਾਰ ਨੇ ਉਹ ਦਿੱਤੇ ਨੇ, ਬੜੇ ਵੱਡੇ ਵੱਡੇ ਖੁਲਾਸੇ ਹੈਗੇ ਨੇ ਇਸ ਵੀਡੀਓ ਦੇ ਵਿੱਚ। ਸੋ ਸਿਰਫ ਇਹ ਬਿਮਾਰੀ ਨਹੀਂ, ਤੁਸੀਂ ਹੋਰ ਬਹੁਤ ਕੁਛ ਇਹਦੇ ਵਿੱਚ ਦੱਸਿਆ। ਸੋ ਆਸ ਕਰਦਾ ਕਿ ਸਾਡੇ ਦਰਸ਼ਕਾਂ ਨੂੰ ਇਹ ਚੀਜ਼ ਜਿਹੜੀ ਹੈ ਇਹ ਪ੍ਰੋਗਰਾਮ ਜਿਹੜਾ ਹੈ ਉਹ ਪਸੰਦ ਆਇਆ ਹੋਵੇਗਾ, ਇਹ ਗੱਲਾਂ ਪਸੰਦ ਆਈਆਂ ਹੋਣਗੀਆਂ। ਸੋ ਮਿਲਾਂਗੇ ਫਿਰ ਤੋਂ, ਦੇਖਦੇ ਰਹੋ ਪ੍ਰਾਈਡ ਪੰਜਾਬ ਟੀਵੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਸੋ ਮਚ ਫੋਰ ਹੈਵਿੰਗ ਮੀ।